और चलो तू ही देखी ओए आ क्यों खड़काऊ ने उन्हें पता लग जू रख इतने ऊपर चढ़ा चौरे डिगना जाए चौरे क्यों करता नहीं ओ मेरा चादरा ना खुल जाए बोलता क्यों है वो क्यों लाने दार नहीं कोई गलबात भी कर ला है इन्नी का तो संगी जानी है हाथी बड़े सोने तेरे कूले कूले हैं महज जमा पोली पोली पेंगी पर शर्माउंदी वाली हाँ मुँह चो कुछ बोल दी नहीं बंदा करे तो की करे चल कोई ना पहली रात आ छगना दी अज हौली हौली आपे संग खुल जूगी है बस यही आ तेन देख लै दोनों साढ़े मलंग ने अमरीकी बारे तो है तू देखा नहीं है वह सिरे का ढट्ठा बंदा गा नहीं मैनू पता तो लग गया सी जदों नचाउण लग्या सी ना कुंड चक चक के देखी जांदा सी मेरे कन्नी मैं कहा लगदा इहदे लक्षण ठीक नहीं अख बहुत माड़ी है मुच्छां नूं वट दे जांदा ना जनानी देखदे जिवें ड्राइवरां दी नहीं अख हुंदी ऐ जनानी कहिंदी तक रखदा सारे पिंड च मशहूर हैगा उदों तुसीं ब्याह कदों नहीं करवाया इन्ना तां बुढ़ा ब्याह हुंदा ही नहीं उहदे लक्षणां करके मशूकां पता किन्नियां रखियां ने कोई नूं हौली हौली पता लग जूगा फिर जे इन्नियां रखियां सी इन्ने च कदी ना ब्याह ही करा लैंदा यही लक्षण करके तो कोई विचोला नहीं मानता पिंड चो बी घर वाली लिया उदू बाद की पता केड़ी नू ले आऊगा केड़े ने मोटर ते फड़ाए केड़े ने किथे फड़ाए होगा ओही लक्षण करके तो होया नहीं अज इन्हें अपना ब्याह करवाया उन्होंने कह के देख लियो घबराए तो भी करवा दे नहीं विचोला तो वधिया गा वो तो करा दूगा हुण मेरी आए वधिया सी पुछ दस पिंड च मैं वधिया गिने आया बंदा तां करके हो गया साडे वाला वो ठेला ऊं बौला गा वो थोड़ा ऊं ठरकिया होया गा अमरीकी वह तां करके नहीं होया ਉਹਨੂੰ ਤਾਂ ਵੈਸੇ ਅਕਲ ਉਕਲ ਹੈ ਨਹੀਂ ਵਿਚਾਰੇ ਨੂੰ ਜਿਹੜਾ ਬੋਲਾ ਉਹਨੂੰ ਤਾਂ ਸਮਝ ਹੀ ਨਹੀਂ ਹੈਗੀ ਹੈ ਨਾ ਇੰਨੀ ਚੱਲ ਬੋਲੇ ਕਮਲਿਆਂ ਦੀਆਂ ਗੱਲਾਂ ਛੱਡ ਮੈਂ ਤਾਂ ਸਿਆਣਾ ਤੇਰਾ ਹੈ ਸੰਗਦੀ ਬਹੁਤ ਲੈ ਕਰ ਆਪਾਂ ਦੁੱਧ ਪੀਏ ਹੁਣ ਤੂੰ ਆਪਦੇ ਵਾਸਤੇ ਨਹੀਂ ਲਈ ਨਹੀਂ ਜੀ ਮੈਂ ਪੀਂਦੀ ਨਹੀਂ ਹੈਗੀ ਦੁੱਧ ਬਹੁਤ ਘੱਟ ਪੀਂਦੀ ਹਾਂ ਲੈ ਕਰ ਇੱਕ ਘੁੱਟ ਮੈਂ ਪੀਨਾ ਇੱਕ ਘੁੱਟ ਤੂੰ ਪੀ ਠੀਕ ਆ ਕੀ ਕਰਦਾ ਨਹੀਂ ओ मेरा चादरा ना खुल जाए बोलता क्यों है ए माता आ क्यों हो गया अब बम बम डिग गया बाहर किते ओए कानू बम बम कोई मज मुझे देखो तो सही बड़ी जोर दी खड़का होया ओ मज खुल गई होनी बन्ने होना कोई ना मज खुल गया मज कानू ने भचाल आ गया हुंदा कुछ नहीं देख लेने कोई ना तू बाला डरना चौरे हूँ पता ला गल सुन मेरी भरजाई तू चक ल माड़ा जहा सफल हो जूगा बड़े फल चौरे खड़ा हो चौर मेरी लत तोड़ेगा मेरी तो पहली बिंगी हो रही है गा ही गा पिया पिया घर से वो क्यों लानेदार नहीं है कर लिया काम स्टार्ट फिर हाँ जी पता ही नहीं लगता पे कितों शुरू करा कितों ना सारे घर च देखो किन्ना गा पै गया वो कोई ना संभर ली तेनू पता फिर छड़ियां दा घर सी तां गा तां पैणे ही आ असी केड़ा संभर दे सी उहदा कल्ले अपने वाला ठेला माड़ा मोटा झाड़ू मार लैंदा ही हफ्ते दस दिन बाद ਉਹ ਵੀ ਇਹ ਮੂਡ ਬਣੇ ਬੰਦਾ ਮੂਡੀ ਆ ਉਹ ਤੈਨੂੰ ਪਤਾ ਹੁਣ ਪਤਾ ਨਹੀਂ ਮੈਨੂੰ ਕਿੰਨੇ ਦਿਨ ਲੱਗ ਜਾਣਗੇ ਘਰ ਸਮਾਰਨ ਨੂੰ ਉਹ ਕੋਈ ਨਾ ਸਮਾਰ ਲਈ ਜਿਹੜਾ ਇੰਨੇ ਸਾਲ ਐਂ ਪਿਆ ਰਿਹਾ
झाड़ू धर दे क्यों तड़की संभल लग गई है दो चार प्यार दी गल्लां भी कर लिया कर ਲੈ ਜੀ ਕੀ ਕਰੀ ਜਾਂਦੇ ਹੋ ਇੱਥੇ ਲੋਕ ਦੇਖਦੇ ਦੇਖ ਤਾਂ ਲੋਕ ਬਾਹਰ ਖੜੇ ਆ ਲੋਕ ਕੋਠਿਆਂ ਤੇ ਚੜਦੇ ਨੇ ਉਹ ਕਾਨੂੰ ਕੋਈ ਚੜਿਆ ਹੈਗਾ ਕੋਠੇ ਕਾਠੇ ਤੇ ਤੁਸੀਂ ਕੰਮ ਜਾ ਰਹੇ ਹੋ ਕਿਤੇ ਉਹ ਕੰਮ ਤਾਂ ਜਾਣਾ ਹੀ ਆ ਹੁਣ ਪੱਠੇ ਤੈਨੂੰ ਪਤਾ ਕਿੰਨੇ ਦਿਨਾਂ ਦੇ ਵੱਡੇ ਸੀ ਮਹਾ ਪੱਠਿਆਂ ਦਾ ਰੇੜਾ ਪਰ ਲਿਆਉਣਾ ਜਾ ਕੇ ਖੇਤ ਠੀਕ ਹੈ ਬਾਕੀ ਆਪਣੇ ਢੱਠੇ ਵਰਗੇ ਤਾਂ ਕੁਛ ਕਰਦੇ ਨਹੀਂ ਹੈਗੇ ਉਹ ਬੌਲਾ ਆਉਂ ਕਿਤੇ ਸੱਤ ਸੁੱਤ ਜੇ ਤੁਰਿਆ ਫਿਰਦਾ ਹੋਊਗਾ ਚੱਲ ਕੋਈ ਨਹੀਂ ਹੈਗੇ ਤਾਂ ਆਪਣੇ ਹੀ ਆ ਕੀ ਕਹਿਣਾ ਇਹਨਾਂ ਨੂੰ ਤੁਸੀਂ ਵੀ ਨਾ ਬਾਲਾ ਬੋਲਿਆ ਕਰੋ ਵੀ ਆਪਣੇ ਤਾਂ ਹੈਗੇ ਆ ਬਸ ਸਮਝਾਉਣਾ ਮੈਂ ਤੈਨੂੰ ਆਈ ਆ ਬਚਾਈ ਰੱਖੀ ਇਹ ਢੱਠੇ ਝੋਟਿਆਂ ਤੋਂ ਬਚਾਈ ਰੱਖੀ ਦਾ ਹੁੰਦਾ ਨਾ ਨਾ ਕੋਈ ਗੱਲ ਨਹੀਂ ਬਾ ਜੇ ਰੋਟੀ ਪਾਣੀ ਮੰਗੂਗਾ ਚੁੱਪ ਕਰਕੇ ਧਰੇਂ ਕਹਦੇ ਖਾ ਲਾ ਬਾਲਾ ਮੂੰਹ ਜਾਣਾ ਲਾਈ ਠੀਕ ਹੈ ਇਹਨੂੰ ਠੀਕ ਹੈ ਬੰਦਾ ਹੈ ਜੀ ਆ ਤੇ ਆਉਂਦੇ ਹੋਏ ਕੁਝ ਲੈ ਆਇਓ ਖਾਣ ਪੀਣ ਨੂੰ ਜੇ ਲੈ ਕੇ ਆਉਣਾ ਕੋਈ ਨਾ ਖੇਤ ਹੈਗੀਆਂ ਮੂਲੀਆਂ ਗਾਜਰਾਂ ਉਹ ਪੱਟ ਲਿਆਵਾਂਗੇ ਠੀਕ ਹੈ ਉਹ ਬਾਕੀ ਮੈਥੋਂ ਤਾਂ ਘੁੰਡੇ ਚੱਕ ਲਿਆ ਕਰਾ ਜੇਠ ਦੇ ਔਰਾਂ ਤੋਂ ਤਾਂ ਕੱਢਣਾ ਹੀ ਆ ਹੈ ਹੋਰ ਹੋਰ ਦੱਸ ਹੋਰ ਕੁਛ ਲਿਆਉਣ ਵਾਲਾ ਹੈ ਕਿ ਤੂੰ ਸਾਗ ਸੁਗ ਤੋੜ ਕੇ ਲਿਆਵਾਂ ਨਾ ਨਾ ਸਾਗ ਤਾਂ ਰਹਿਣ ਹੀ ਦਿਓ ਮੈਂ ਆਲੂ ਗੋਭੀ ਦੀ ਸਬਜ਼ੀ ਕੱਟੂੰਗੀ ਉਹ ਬਣਾਉਂਗੀ ਅੱਛਾ ਅੱਛਾ ਚੱਲ ਕੋਈ ਨਾ ਇੱਧਰ ਆਪਣੇ ਅੰਦਰ ਡੋਲੀ ਹੈਗੀ ਉਹ 'ਚ ਛੋਲੇ ਛਾਲੇ ਪਏ ਨੇ ਚੰਗਾ ਰਾਜਮਾ ਤੇ ਉਹ ਤਾਂ ਹੁਣ ਕੀ ਕਰਨੇ ਨੇ ਉਹ ਤਾਂ ਹੁਣ ਜੇ ਹੁਣ ਰਾਤ ਦੇ ਭਿਉਤੇ ਹੁੰਦੇ ਫੇਰ ਕਿਤੇ ਹੁਣ ਬਣਨੇ ਸੀ ਚੱਲ ਕੋਈ ਨਾ ਬਣਾ ਲਈ ਆਲੂ ਗੋਭੀ ਬਣਾ ਦੂੰਗੀ ਹਜੇ ਸਾਰਾ ਦਿਨ ਹੀ ਪਿਆਗਾ ਸਾਰਾ ਦਿਨ ਕੀ ਆ ਉਹੀ ਨਿਕਲ ਜਾਣਾ ਆ ਦੇਖ ਲਓ ਬੇੜੇ ਦਾ ਹਾਲ ਅੰਦਰ ਕੀ ਹਾਲਤ ਹੋਈ ਪਈ ਆ ਘਰ ਦੀ ਅੱਛਾ ਅੱਛਾ ਚਲੋ ਜਾਇਓ ਫਿਰ ਤੁਸੀਂ ਟਾਈਮ ਕਾਹਨੂੰ ਖਰਾਬ ਕਰੀ ਜਾਂਦੇ ਹੋ ਮੈਂ ਤਾਂ ਜਾਣਾ ਬਸ ਮੈਂ ਤੈਨੂੰ ਐਂ ਕਹਿਣਾ ਵੀ ਘੁੰਡ ਘੰਡ ਮੇਰੇ ਤੋਂ ਚੱਕ ਲਿਆ ਕਰ ਇੰਨਾ ਸੰਗਿਆ ਜਾਣਾ ਕਰ ਸਮਝ ਆ ਗਈ ਬਾਹਲੀ ਸੰਗਦੀ ਹੋ ਚੱਲ ਕਰ ਲਾ ਕੰਮ ਕਰ ਆਪਣੇ ਉਹ ਢੱਠੇ ਝੋਟੇ ਹੀ ਆਏ ਠੇਲੇ ਵਰਗੇ ਰੋਟੀ ਰਾਟੀ ਫੜਾ ਦੇਣ ਚੰਗਾ ਟਾਈਮ ਨਾਲ ਠੀਕ ਹੈ ਜੀ ਕੋਈ ਗੱਲ ਹਾਂ ਚੰਗਾ ਮੈਂ ਜਾਣਾ ਰੇੜਾ ਭਰ ਲਿਆ ਮੈਂ ਕੱਖਾਂ ਦਾ ਹਾਂਜੀ ਜੋ ਹਾਂ ਸੰਗਿਆ ਆ ਜੋ ਟਾਈਮ ਨਾਲ ਠੀਕ ਹੈ ਸੰਗਿਆ ਨਾ ਕਰ ਬਾਹਲੀ ਸੰਗਦੀ ਸੁਰਖੀ ਬਹੁਤ ਸੋਹਣੀ ਲਾਈ ਹੈ ਚੱਲ ਟਾਈਮ ਨਾਲ ਆ ਜਾਓ ਚੰਗਾ ਨਾ ਟਾਈਮ ਨਹੀਂ ਆਉਂਗਾ ਮੇਰਾ ਤੇਰੇ ਬਿਨਾਂ ਹੁਣ ਕਿੱਥੇ ਜੀ ਲੱਗਦਾ ਹੈ ਚਲੋ ਜਾਓ ਹੁਣ ਜਾਣਾ ਨੀ ਇੱਥੇ ਮਸ਼ਕਰੀਆਂ ਕਰੀ ਜਾਂਦੇ ਹੋ ਖੜੇ ਜਾਓ ਹੁਣ ਸੋਹਣੀ ਬਾਹਲੀ ਆ ਤੂੰ ਮਸ਼ਕਰੀਆਂ ਕਿਉਂ ਨਾ ਕਰਾਂ ਸਾਡੇ ਵਾਲੇ ਅਮਰੀਕੀ ਦਾ ਤਾਂ ਕਾਲ ਜਿਹਾ ਮੱਚਦਾ ਉਹ ਤੂੰ ਦੇਖ ਦੇਖ ਕੇ ਬਈ ਇਹਨੂੰ ਇੰਨੀ ਸੋਹਣੀ ਬਹੂ ਮਿਲ ਗਈ ਮੈਂ ਛੜੇ ਦਾ ਛੜਾਂ ਬਾਹਲਾ ਮੱਚਦਾ ਮੇਰੇ ਤਾਂ ਚਲੋ ਜੀ ਕੋਈ ਨਹੀਂ ਇਹ ਤਾਂ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ ਕੀ ਪਤਾ ਉਹਨਾਂ ਦੀ ਵੀ ਕਿਸਮਤ 'ਚ ਕੋਈ ਲਿਖੀ ਹੋਊਗੀ ਉਹ ਤਾਂ ਹਲਵਾਈ ਕੋਲ ਬੈਠਾ ਕਰਾਈ ਜਾਂਦਾ ਮੈਨੂੰ ਵੀ ਰਿਸ਼ਤਾ ਕਰਾ ਦੇ ਉਹਨੂੰ ਵਿਚੋਲੇ ਨੂੰ ਜਿਹੜਾ ਲੰਘ ਹੀ ਨਹੀਂ ਮਾਰਦਾ ਆਪਣਾ ਵਿਚੋਲਾ ਹਾਂਜੀ ਹਾਂ ਚਲੋ ਹੋ ਜਾਊਗਾ ਉਹਦਾ ਵੀ ਹੋ ਜਾਊਗਾ ਕੋਈ ਚੱਲ ਠੀਕ ਹੈ ਮੈਂ ਜਾਣਾ ਖੇ ਚੰਗਾ ਜਾਇਓ ਹੁਣ ਇੱਥੇ ਹੀ ਖੜੇ ਰਹੋਗੇ ਜੀ ਨਹੀਂ ਕਰਦਾ ਤੈਨੂੰ ਛੱਡ ਕੇ ਜਾਣ ਨੂੰ ਹੁਣ ਕੱਲ ਤਾਂ ਤੂੰ ਆਈ ਆ ਪਰਸੋਂ ਹੈ ਇੱਥੇ ਹੀ ਮੈਂ ਕਿਹੜਾ ਕਿਤੇ ਜਾਣਾ ਹੁਣ ਜਾਇਓ ਚੱਲ ਮੈਂ ਤਾਂ ਮਿੰਟ ਮਾਰਦਾ ਬਲ ਦੇ ਆ ਪੂਰਾ ਭਜਾ ਕੇ ਲੈ ਜਾਂਦਾ ਰੇੜਾ ਭਰ ਲਿਆਵਾਂ ਚੰਗਾ ਚੱਲ ਆ ਤਾਂ ਨਿਬੜ ਗਿਆ ਉਹ ਵੀ ਹੁਣ ਆਉਣ ਵਾਲੇ ਹੋਣਗੇ ਇਹਨਾਂ ਰੋਟੀ ਰੋਟੀ ਬਣਾ ਦਾਂ ਕਿਉਂ ਭਾਈ ਠੀਕ ਹੋ ਹਾਂਜੀ ਹਾਂਜੀ ਝਾੜੂ ਲਾ ਤਾ ਹਾਂਜੀ ਲਾ ਤਾ ਝਾੜੂ ਕਿਉਂ ਬਾਲੀ ਥੱਕੀ ਥੁੱਕੀ ਲੱਗਦੀ ਆ ਭਾਈ ਰਾਤ ਕਿਤੇ ਕੰਮ ਤੇ ਸੀ ਨਾ ਮੈਂ ਕਾਹਤੋਂ ਥੱਕਣਾ ਕੰਮ ਤਾਂ ਮੈਂ ਹੁਣ ਇਹ ਕਰਨਾ ਇਹਨਾਂ ਦਾ ਗਾਹ ਪਿਆ ਪਿਆ ਕਰੇ ਉਹ ਤਾਂ ਮੈਂ ਤਾਂ ਐਂ ਕਹਿਣਾ ਸੀ ਭਾਈ ਵੀ ਜੇ ਥੱਕੇ ਮਤ ਘੁੰਮਾਰੇ ਲੱਤਾਂ ਲੁੱਤਾਂ ਹੀ ਦੱਬਦੇ ਨਾ ਤੇਰੀਆਂ ਨਾ ਨਾ ਮੇਰੀਆਂ ਕਾਹਨੂੰ ਲੱਤਾਂ ਦੁਖਦੀਆਂ ਨੇ ਤੁਹਾਡੀਆਂ ਦੁਖਦੀਆਂ ਹੋਣਗੀਆਂ ਮੈਨੂੰ ਕਾਸ ਨੂੰ ਕਹੀ ਜਾਂਦੇ ਫਿਰ ਤੂੰ ਮੇਰੀਆਂ ਦਾ ਬਦੇ ਪਾਲੀ ਭਗਾਈ ਜੀ ਨਾ ਮਾਰੋ ਤੁਸੀਂ ਆਪਣਾ ਕੰਮ ਕਰੋ ਜਾ ਕੇ ਜੋ ਕਰਨਾ ਉਹ ਮੇਰਾ ਮੇਰ ਭਗਾਈ ਨਹੀਂ ਮਾਰਦਾ ਜਿਹੜਾ ਮੇਰਾ ਕੁਛ ਹੈਗਾ ਉਹ ਸਾਰਾ ਤੁਹਾਡੇ ਹੀ ਹੈ ਮਾੜਾ ਮੋਟਾ ਮੇਰਾ ਖਿਆਲ ਰੱਖੀ ਭਾਈ ਮੈਂ ਸਮਝੀ ਨਹੀਂ ਕੁਛ ਮਾੜਾ ਮੋਟਾ ਖਿਆਲ ਰੱਖੀ ਮੈਂ ਤੈਨੂੰ ਹੁਣ ਕੀ ਸਮਝਾਵਾਂ ਤੈਨੂੰ ਹੁਣ ਖਿਆਲ ਰੱਖਦੀ ਤਾਂ ਹੈਗੀ ਆ ਹੁਣ ਰੋਟੀ ਪਾਣੀ ਤੁਹਾਨੂੰ ਟਾਈਮ ਤੇ ਦਿੰਦੀ ਨਹੀਂ ਹੈਗੀ ਉਹ ਖਿਆਲ ਵੀ ਕਈ ਦਿਨਾਂ ਦੇ ਕਈ ਤਰ੍ਹਾਂ ਦੇ ਹੁੰਦੇ ਨੇ ਫਿਰ ਐਂ ਕਰਿਓ ਮੈਨੂੰ ਨਹੀਂ ਸਮਝ ਆਉਂਦੀ ਇਹਨਾਂ ਨੂੰ ਦੱਸ ਦਿਓ ਤੁਸੀਂ ਜੇ ਕੋਈ ਸ਼ਹਿਰੋਂ ਜਾਂ ਚੀਜ਼ ਵਾਸਤੇ ਦੀ ਲੋੜ ਹੋਵੇ ਸਮੋਸੇ ਸਮੋਸੇ ਮੈਨੂੰ ਦੱਸ ਦੀ ਨਾ ਨਾ ਮੈਂ ਤੇਲ ਵਾਲੀ ਚੀਜ਼ਾਂ ਖਾਂਦੀ ਨਹੀਂ ਬਹੁਤ ਘੱਟ ਖਾਂਦੀ ਹਾਂ ਫਿਰ ਮਿੱਠਾ ਖਵਾ ਦਾਂਗੇ ਨਾ ਨਾ ਮਿੱਠਾ ਖਾ ਕੇ ਤਾਂ ਹੀ ਤਾਂ ਤੁਹਾਡੀ ਇਹ ਹਾਲਤ ਹੋਈ ਪਈ ਆ ਉਹ ਮੇਰੀ ਤਾਂ ਹੋ ਗਈ ਮੈਂ ਕਹਿੰਦਾ ਮੇਰੀ ਤੂੰ ਵੀ ਮੇਰੇ ਵਰਗੀ ਹੋ ਜੇ ਨਾ ਨਾ ਮੈਂ ਤਾਂ ਜਿੱਦਾਂ ਦੀ ਹੈਗੀ ਆ ਠੀਕ ਆ ਕੋਈ ਨਹੀਂ ਜੇ ਬਾਲਾ ਤੁਹਾਡਾ ਕੋਈ ਖਿਆਲ ਨਹੀਂ ਨਾ ਰੱਖਦਾ ਤੁਸੀਂ ਇਹਨਾਂ ਨੂੰ ਦੱਸ ਦਿਓ ਵੀ ਕਿਵੇਂ ਖਿਆਲ ਰੱਖੀ ਦਾ ਇਹ ਥੋੜਾ ਰੱਖ ਲਿਆ ਕਰਨਗੇ ਚੰਗਾ ਫਿਰ ਖੱਟਾ ਖਵਾ ਦਿੰਦੇ ਆ ਖੱਟਾ ਖਵਾ ਦਿੰਦੇ ਆ ਹੋਰ ਤੁਹਾਡਾ ਬਾਲਾ ਜੀ ਕਰਦਾ ਕਦੇ ਖੱਟਾ ਖਾਣ ਨੂੰ ਕਦੇ ਮਿੱਠਾ ਖਾਣ ਨੂੰ ਖਾਇਆ ਉਹਨਾਂ ਜਾ ਕੇ ਉਹ ਤੇਰੀ ਗੱਲ ਕਰਦਾ ਮਾੜੀ ਗੱਲ ਤਾਂ ਸੁਣ ਲੈ ਐਦਾਂ ਹੱਥ ਨਾ ਫੜੋ ਜੇਠ ਜੀ ਤੁਸੀਂ ਮੈਂ ਤੁਹਾਨੂੰ ਕਹਿਤਾ ਕੀ ਗੱਲ ਭਾਈ ਨਾ ਮੈਂ ਫਿਰ ਇਹਨਾਂ ਨੂੰ ਦੱਸ ਦੂੰਗੀ ਜਦੋਂ ਆ ਜਾਣਗੇ ਵੀ ਤੁਸੀਂ ਇਦਾਂ ਕਰਦੇ ਹੋ ਭਾਈ ਮੈਂ ਤੈਨੂੰ ਕੀ ਕਿਹਾ ਮੈਂ ਤੈਨੂੰ ਐਂ ਕਿਹਾ ਵੀ ਜੇ ਕੋਈ ਖੱਟਾ ਮਿੱਠਾ ਖਾਣਾ ਤਾਂ ਮੈਨੂੰ ਦੱਸ ਦੇ ਮੈਂ ਸ਼ਹਿਰ ਚੱਲਿਆ ਨਾ ਤੁਹਾਨੂੰ ਮੈਂ ਕਿਉਂ ਦੱਸੂਗੀ ਪਹਿਲੀ ਗੱਲ ਤਾਂ ਮੈਂ ਇਹਨਾਂ ਨੂੰ ਦੱਸੂਗੀ ਜੇ ਮੈਂ ਕੁਝ ਖਾਣਾ ਹੋਊਗਾ ਤੁਹਾਡੇ ਤੋਂ ਮੰਗਾਉਂਗੀ ਉਹ ਤਾਂ ਉਹੀ ਗੁੱਸਾ ਕਰੀਆਂ ਨਹੀਂ ਐ ਨਾ ਜੇ ਤੁਹਾਡਾ ਬਾਲਾ ਹੀ ਜੀ ਕਰਦਾ ਨਾ ਆ ਮਿੱਠੀਆਂ ਮਿੱਠੀਆਂ ਗੱਲਾਂ ਮਾਰਨ ਦਾ ਵਿਆਹ ਕਰਾ ਲਓ
ਵਿਆਹ ਕਰਾਉਣ ਦੀ ਕੀ ਲੋੜ ਹੈ ਹੁਣ ਆ ਤਾਂ ਗਈ ਤੂੰ ਹੁਣ ਜ਼ਮੀਨ 2.5-3 ਕਿੱਲੇ ਨੇ ਉਹੀ ਵੰਡ ਕੇ ਡੂਡ ਡੂਡ ਰਹਿ ਜੂਗਾ 500 ਨੇ ਕੀ ਮਤਲਬ ਆ ਤੁਹਾਡਾ ਆ ਗਈ ਤੂੰ ਤੁਹਾਡੇ ਨਾਲ ਹੌਲੀ ਵਿਆਹੀ ਆ ਮੈਂ ਉਹ ਵਿਆਹੀ ਤਾਂ ਛੋਟੇ ਨਾਲ ਹੈ ਪਰ ਹੁਣ ਖਿਆਲ ਤਾਂ ਸਾਰਿਆਂ ਦੀ ਰੱਖਣਾ ਬੁ ਤੈਨੂੰ ਖਿਆਲ ਤਾਂ ਮੈਂ ਰੱਖ ਦਿਆ ਕਰੂੰਗੀ ਕੋਈ ਨਹੀਂ ਜਿਵੇਂ ਭਾਈ ਭੈਣ ਖਿਆਲ ਰੱਖਦੇ ਹੁੰਦੇ ਇੱਕ ਦੂਜੇ ਦਾ ਮੈਂ ਤੁਹਾਡਾ ਰੱਖ ਦਿਆ ਕਰੂੰਗੀ ਉਹ ਨਾਲੇ ਮੇਰਾ ਚਾਦਰਾ ਦੂਜਾ ਧੋਣ ਵਾਲਾ ਪਿਆ ਉਹ ਧੋ ਦੀ ਚਾਦਰਾ ਹਾਂ ਦੂਜਾ ਧੋਣ ਵਾਲਾ ਪਿਆ ਮੈਂ ਕੱਲ ਨੂੰ ਵਿਆਹ ਜਾਣਾ ਨਾ ਕਿ ਦੋ ਹੀ ਚਾਦਰੇ ਨੇ ਤੁਹਾਡੇ ਕੋਲੇ ਹੋਰ ਹੈ ਨਹੀਂ ਦੋ ਹੀ ਨੇ ਉਹ ਤਾਂ ਵਿਆਹ ਬੂ ਵਾਲੇ ਤਾਂ ਦੋ ਹੀ ਨੇ ਇਹ ਤਾਂ ਘਰੇ ਪਾਉਣ ਵਾਲਾ ਹੈ ਚਲੋ ਕੋਈ ਨਹੀਂ ਮੈਂ ਧੋ ਦੂੰਗੀ ਹੁਣ ਜਾਓ ਤੁਸੀਂ ਕਿ ਕੋਈ ਕੰਮ ਕੰਮ ਤਾਂ ਬਸ ਮੈਨੂੰ ਚਾਹ ਦੇ ਦੀ ਘੁੱਟ ਪੀਣੀ ਆ ਮੈਂ ਵਧੀਆ ਜੀ ਬਣਾ ਕੇ ਠੀਕ ਹੈ ਠੀਕ ਹੈ ਕੋਈ ਨਹੀਂ ਚਾਹ ਫੜਾ ਦੂੰਗੀ ਜਾਓ ਹੁਣ ਤੁਸੀਂ ਨਾ ਤੂੰ ਦੱਸ ਦੇ ਜੇ ਕਿਸ ਲਹਿਰੇ ਸ਼ਹਿਰ ਤੋਂ ਲਿਆਉਣਾ ਦੱਸ ਦੇ ਮੈਨੂੰ ਯਾਰ ਮੈਂ ਤੁਹਾਨੂੰ ਕਹਿਤਾ ਹੱਥ ਨਾ ਫੜੀ ਜਾਓ ਬਾਰ ਬਾਰ ਤਾਂ ਦਿਖਾ ਦੇ ਮਾਰਾ ਜਾ ਨਾ ਨਾ ਮੈਂ ਨਹੀਂ ਮੂੰਹ ਦਿਖਾਉਣਾ ਤੁਸੀਂ ਜੇੜ ਜੀ ਲੱਗਦੇ ਹੋ ਉਹ ਮੈਂ ਜੇੜ ਅੱਜ ਕੱਲ ਹੁਣ ਕੌਣ ਕੱਢਦਾ ਕੁੰਡ ਸਾਡੇ ਤਾਂ ਕੱਢਦੇ ਨੇ ਤੁਹਾਡੇ ਹਾਂ ਸਾਡੇ ਤਾਂ ਕੱਢਦੇ ਆ ਫਿਰ ਇਹਦਾ ਮਤਲਬ ਨਾਲੇ ਉਹ ਵੀ ਮੈਂ ਤਾਂ ਘਰੋਂ ਹੀ ਸਿੱਖ ਆਈ ਸੀ ਮੈਂ ਇਹਨਾਂ ਤੋਂ ਸਵੇ ਕਿਸੇ ਨੂੰ ਆਪਣਾ ਮੂੰਹ ਨਹੀਂ ਦਿਖਾਉਣਾ ਨਹੀਂ ਇਹਦਾ ਮਤਲਬ ਹੁਣ ਮੈਂ ਸਾਰੀ ਉਮਰ ਤੇਰਾ ਮੂੰਹ ਹੀ ਨਹੀਂ ਦੇਖੂੰਗਾ ਨਾ ਤੁਸੀਂ ਮੇਰਾ ਮੂੰਹ ਦੇਖ ਕੇ ਕੀ ਕਰਨਾ ਹੈ ਜਿਹੜੀ ਤੁਹਾਡੀ ਜਨਾਨੀ ਹੋਊਗੀ ਉਹਦਾ ਮੂੰਹ ਦੇਖਿਓ ਮੇਰਾ ਮੂੰਹ ਦੇਖ ਕੇ ਤੁਸੀਂ ਦਾਣੇ ਲੈਣੇ ਨੇ ਮੇਰੀ ਜਨਾਨੀ ਹੁਣ ਕਿੱਥੋਂ ਆਊਗੀ ਭਾਈ ਹੁਣ ਮੈਂ ਤਾਂ ਤੂੰ ਹੀ ਆ ਸਾਡਾ ਤਾਂ ਸਾਰਾ ਕੁਝ ਜੋ ਕੁਛ ਹੈ ਨਾ ਫਿਰ ਥੋੜੇ ਲੱਛਣ ਮਾੜੇ ਹੋਣੇ ਆ ਮੇਲਾ ਦਾ ਤਾਂ ਹੀ ਨਹੀਂ ਤੁਹਾਡਾ ਲੱਛਣ ਮਾੜੇ ਨੇ ਉਹੀ ਕਰਮਾਂ 'ਚ ਨਹੀਂ ਹੈਗੀ ਦੀ ਮਾੜਾ ਦਿਖਾ ਦੇ ਭਾਈ ਮੂੰਹ ਤਾਂ ਤੁਸੀਂ ਜਾਓ ਹੁਣ ਮੈਂ ਤੁਹਾਨੂੰ ਚਾਹ ਬਣਾ ਕੇ ਲਿਆ ਦਿੰਨੀ ਆ ਚਾਹ ਵਧੀਆ ਜੀ ਬਣਾ ਲਈ ਕੈਮ ਜੀ ਹਾਂ ਹਾਂ ਕੋਈ ਨਹੀਂ ਲਿਆ ਦੂੰਗੀ ਕੈਮ ਜੀ ਬਣਾ ਕੇ ਲਿਆ ਉਦੋਂ ਬਾਅਦ ਫਿਰ ਕੀਪਤਾ ਹਲ ਚਲਾਉਣਾ ਪੈ ਜੇ ਹਾਂ ਹਾਂ ਕੋਈ ਨਹੀਂ ਉਹ ਤਾਂ ਗਏ ਹੋਏ ਨੇ ਕੰਮ ਕਰਨ ਤੁਸੀਂ ਵੀ ਚਲੇ ਜਾਓ ਚਲਾ ਆ ਜਾ ਫਿਰ ਅੰਦਰ ਹੀ ਲੈ ਆਈ ਚਾਹ ਘੁੱਟ ਠੀਕ ਹੈ ਜਾਓ ਤੁਸੀਂ ਅੰਦਰ ਬੈਠਾ ਮੈਂ ਸਿਆਪਾ ਹਨ ਬੈਠਾ ਅੰਦਰ ਮਸੂਰ ਆ ਜਾ ਆ ਕੇ ਇੱਥੇ ਹੋਰ ਹੀ ਗੱਲਾਂ ਕਰਨ ਲੱਗ ਗਿਆ ਦਿੰਨੀ ਆ ਚਾਹ ਮੈਂ ਚੱਲ ਮਨਾ ਕੰਮ ਤਾਂ ਸਾਰੇ ਹੋ ਗਏ ਹੁਣ ਮੈਂ ਵੀ ਘੁੱਟ ਚਾਹ ਦੀ ਪੀ ਲਾਂ ਥੱਕ ਗਈ ਮੈਂ ਤਾਂ ਇਹਨਾਂ ਨੂੰ ਚਾਹ ਪਾਣੀ ਪਿਆਉਂਦੀ ਇਹ ਵੀ ਪਤਾ ਨਹੀਂ ਆਉਣ ਵਾਲੇ ਆ ਪਤਾ ਨਹੀਂ ਕਦੋਂ ਖਾਣਗੇ ਕਦੋਂ ਨਾ ਸਿੱਧਾ ਤੁਰ ਲਿਆ ਕਰ ਉਹ ਭਾਬੀ ਸਿੱਧਾ ਤੁਰਿਆ ਨਹੀਂ ਜਾਂਦਾ ਇੱਕ ਲੱਤ ਤੇਰੀ ਉੱਥੇ ਹੁੰਦੀ ਇੱਕ ਲੱਤ ਇੱਥੇ ਹੁੰਦੀ ਹੈ ਆਏ ਹਾਏ ਹਾਏ ਚਾਹ ਤਾਂ ਨਹੀਂ ਪੀਣੀ ਹੈ ਚਾਹ ਪੀਣੀ ਆ ਨਾ ਮੈਂ ਨਹੀਂ ਪੀਣੀ ਹੈਗੀ ਚਾਹ ਚੋਂ ਭਾਬੀ ਸੋਹਣੀ ਬਹੁਤ ਹੈ ਜਾਵੇ ਜਾ ਨਜ਼ਰ ਨਾ ਲਾ ਦੀ ਮੈਨੂੰ ਹੁਣ ਤੂੰ ਸੋਹਣੀ ਬਹੁਤ ਕਾਨੂੰ ਲੱਗਦੀ ਹੈ ਮੇਰੀ ਨਜ਼ਰ ਹਾਂ ਦੱਸ ਕੀ ਹੈ ਕੰਮ ਦੱਸ ਉਹ ਭਾਬੀ ਮੈਨੂੰ ਇਹ ਦੱਸ ਵੀ ਤੁਸੀਂ ਨੇ ਅੰਦਰ ਕਦੋਂ ਨਹੀਂ ਬਹਿਣ ਦਿੱਤਾ ਕਦੋਂ ਰਾਤ ਪਿਆ ਤੁਹਾਡੇ ਡੋਗੇ ਤੈਨੂੰ ਮੈਂ ਕਿਵੇਂ ਸਮਝਾ ਮੇਰੀ ਗੱਲ ਸੁਣ ਅਸੀਂ 100 ਕਬੀਲਦਾਰੀ ਦੀ ਗੱਲਾਂ ਕਰਨੀਆਂ ਹੁੰਦੀਆਂ ਨੇ ਕੋਈ ਪਰਦੇ ਵਾਲੀ ਗੱਲ ਵੀ ਹੁੰਦੀ ਆ ਹੁਣ ਤੇਰੇ ਸਾਹਮਣੇ ਥੋੜ੍ਹੀ ਕਰਾਂਗੇ ਤੂੰ ਤਾਂ ਹੁਣ ਨਿਆਣਾ ਵਾਂ ਅਸੀਂ ਸਿਆਣੇ ਵਾਲੀ ਗੱਲਾਂ ਕਰਨੀਆਂ ਹੁੰਦੀਆਂ ਨੇ ਨਿਆਣਾ ਮੈਂ ਵੀ ਤੁਹਾਡੇ ਨਾਲ ਬਹਿ ਜਾਂਦਾ ਮੈਂ ਵੀ ਕੁਝ ਸੁਣ ਲਾਂਦਾ ਕੋਈ ਕਬੀਲਦਾਰੀ ਦੀ ਗੱਲ ਚੱਲ ਕੋਈ ਨਹੀਂ ਤੈਨੂੰ ਫੇਰ ਕਿਸੇ ਦਿਨ ਅਸੀਂ ਜਦ ਹੁਣ ਬੈਠਾਂਗੇ ਨਾ ਇੱਥੇ ਹੁਣ ਆਊਗਾ ਤੇਰਾ ਬਾਈ ਫਿਰ ਆਪਾਂ ਜਿਹੜੀਆਂ ਗੱਲਾਂ ਕਰਾਂਗੇ ਤੂੰ ਵੀ ਸੁਣੀ ਜਾਈ ਨਾ ਮੈਂ ਤਾਂ ਰਾਤ ਨੂੰ ਸੁਣੂਗਾ ਰਾਤ ਨੂੰ ਕਰਦੇ ਸੀ ਰਾਤ ਨੂੰ ਦੱਸ ਤੂੰ ਉੱਥੇ ਕੀ ਕਰਨ ਆਉਣਾ ਫਿਰ ਮੇਰੇ ਮੂੰਹ ਕੁਛ ਹੋਰ ਸੁਣਦਾ ਕਿ ਰਾਤ ਨੂੰ ਗੱਲਾਂ ਕੁਛ ਹੋਰ ਹੁੰਦੀਆਂ ਨੇ ਉਹ ਗੱਲ ਨਹੀਂ ਹੁੰਦੀ ਹੈਗੀ ਬੋਲੇ ਨਾ ਕੀ ਮਗਜ ਮਾਰਾਂ ਹੁਣ ਮੈਂ ਉਹ ਕੀ ਕਹੀ ਜਾਂਦੇ ਭਾਬੀ ਤੂੰ ਨਾ ਮੈਂ ਕਹਿੰਦੀ ਹਾਂ ਕੋਈ ਨਹੀਂ ਤੇਰੇ ਵਾਸਤੇ ਨਾ ਤੇਰੇ ਵਰਗੀ ਬੋਲੀ ਜੀ ਲਿਆਵਾਂਗੇ ਤੂੰ ਵੀ ਉਹਨਾਂ ਗੱਲਾਂ ਮਾਰੀ ਜਾਈਂ ਫਿਰ ਹਾਂ ਪੱਕਾ ਤੇਰੇ ਹੁਣ ਮੈਂ ਆ ਗਈ ਨਾ ਹੁਣ ਤੇਰਾ ਵਿਆਹ ਮੈਂ ਕਰਵਾਉਂ ਹਾਂ ਪੱਕਾ ਕਰਾ ਪੱਕਾ ਕਰਾ ਦੇਗੀ ਹਾਂ ਪੱਕਾ ਕਰਾਉਂਗੀ ਤਾਂ ਫਿਰ ਮੇਰੇ ਵੀ ਜਵਾਕ ਹੋਣਗੇ ਨਾ ਨਾ ਭਾਬੀ ਜਵਾਕ ਕਿਵੇਂ ਹੁੰਦੇ ਹੁੰਦੇ ਨੇ ਹੈ ਵੇ ਗੱਲਾਂ ਤੂੰ ਇਹੋ ਜਿਹੀਆਂ ਜੇ ਪੁੱਛਦਾ ਮੈਨੂੰ ਤਾਂ ਤੂੰ ਕਿਸੇ ਪਾਸੋਂ ਨਹੀਂ ਬੋਲਾ ਲੱਗਦਾ ਹੈਗਾ ਉਹ ਦੱਸ ਦੇ ਗੱਲਾਂ ਤਾਂ ਸਾਰੀਆਂ ਦਾ ਪਤਾ ਸਵਾਦ ਹੀ ਲਈ ਜਾਂਦਾ ਮਿਲਾ ਤਾਂ ਬੈਠਾ ਇੱਥੇ ਨਾ ਨਾ ਬੱਬੀ ਨਾਲੇ ਭਾਬੀ ਐਂ ਕਹਿੰਦੇ ਨੇ ਜਵਾਕ ਕਹਿੰਦੇ ਰੱਬ ਤਾਂ ਆਉਂਦੇ ਹੁੰਦੇ ਨੇ ਹਾਂ ਸੱਚੀ ਮੈਂ ਤੈਨੂੰ ਗੱਲ ਦੱਸਣੀ ਸੀ ਇਹ ਨਾ ਉੱਪਰੋਂ ਰੱਬ ਭੇਜਦਾ ਹੁੰਦਾ ਜਵਾਕ ਹਾਂ ਉੱਪਰੋਂ ਹੀ ਭੇਜਦੇ ਹੁੰਦੇ ਨੇ ਘਰੇ ਥੋੜ੍ਹੀ ਹੁੰਦੇ ਨੇ ਉੱਪਰੋਂ ਭੇਜਦੇ ਨੇ ਜਦੋਂ ਤੇਰਾ ਵਿਆਹ ਹੋਊਗਾ ਤੈਨੂੰ ਵੀ ਉੱਪਰੋਂ ਹੀ ਰੱਬ ਭੇਜੂਗਾ ਜਵਾਕ ਫਿਰ ਰੱਬ ਨੂੰ ਕਹਿ ਦਿਓ ਵੀ ਹੁਣੇ ਭੇਜ ਦੇ ਮੈਂ ਖੇਡਿਆ ਕਰੂੰ ਜਵਾਕਾਂ ਨਾਲ ਮਰ ਜਾਣਾ ਤੀਵੀਂ ਦੇ ਨਾਲ ਹੀ ਹੋਣਗੇ ਤੀਵੀਂ ਤਾਂ ਤੇਰੀ ਹੈ ਨਹੀਂ ਤੇਰੇ ਦਾ ਹੋਣਗੀ ਹੁਣ ਅੱਛਾ ਮੇਰੀ ਗੱਲ ਕਰਦਾ ਹਾਂ ਹਾਂ ਕੋਈ ਨਹੀਂ ਐਡੀ ਛੇਤੀ ਥੋੜ੍ਹੀ ਹਲ ਸਾਲ ਲੱਗੂਗਾ ਰੱਬ ਵੀ ਹਲੇ ਹਾਜ਼ਰੀ ਹੁਜਰੀ ਲਾਊਗਾ ਫੇਰ ਕਿਤੇ ਮੈਨੂੰ ਜਵਾਕ ਦਊ ਐਡੀ ਛੇਤੀ ਥੋੜ੍ਹੀ ਦੇ ਦੂਗਾ ਬਹੁਤ ਸਾਲ ਲੱਗੂਗਾ ਤੇ ਹੋਰ ਹੁਣ ਕਿ ਜਿੰਨਿਆਂ ਦੇ ਵਿਆਹ ਹੋਏ ਨੇ ਰੱਬ ਨੇ ਉਹਨਾਂ ਨੂੰ ਤਾਂ ਜਵਾਕ ਦੇਣੇ ਨੇ ਨਾ ਨਾ ਵੀ ਹੁਣੇ ਕਹਿ ਰੱਬ ਨੂੰ ਵੀ ਕਰ ਵੀ ਹੁਣੇ ਆ ਜਾ ਰੱਬ ਨਾ ਬੋਲਿਆਂ ਦੀ ਜਲਦੀ ਸੁਣਦਾ ਹੁੰਦਾ ਤੂੰ ਕਹਿ ਰੱਬ ਨੂੰ ਤੇਰੀ ਛੇਤੀ ਸੁਣ
हां फिर हो जाऊगा फिर मैं खेड्या करूंगा हां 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 खेड़ मैं तेनु ही फड़ाई रखया करू खेड़ी जाया करी सारी मैं तो चकदी भी नहीं मेरा काम ही नहीं मुकदे हैगे जा हुण इत्थे ना बैठ तेरा भाई खेत गया होया ओदे कोल चल जा ते भाजा इत्थे बैठ के की करेगा मैं तल्ले बैठूंगा तू तो लादा मेरी चाह पीनी भी औखी करेगा हुण क्यों की हो गया मैं बहुत अक्की पई हां घर दी हालत देख ला की करी देख हुण किवें चमकदा पिया घर ਗੂ ਕੱਢਿਆ ਪਿਆ ਸੀ ਘਰ ਦਾ ਤੁਸੀਂ ਸੋਹਣੀ ਬਹੁਤ ਹੈ ਤੂੰ ਚੱਲ ਵੇ ਚੱਲ ਹੁਣ ਨਜ਼ਰ ਨਾ ਲਾਦੀ ਮੈਨੂੰ ਤੂੰ ਸੋਹਣੀ ਬਹੁਤ ਆ ਸੋਹਣੀ ਬਹੁਤ ਆ ਆਹ ਉਪਰ ਵਿੱਚ ਭੈਣ ਨਹੀਂ ਹੈਗੀ ਕੋਈ ਤੇ ਹੈਗੀਆਂ ਨੇ ਚਾਰ ਪੰਜ ਭੈਣਾਂ ਨੇ ਮੇਰੀਆਂ ਇੱਕ ਅੱਧੀ ਨਹੀਂ ਹੈਗੀ ਉਹ ਫਿਰ ਮੈਂ ਨਾ ਕਰਾ ਦੇ ਇੱਕ ਅੱਧੀ ਦਾ ਉਹ ਕਿੱਥੇ ਉਹਨਾਂ ਨੂੰ ਅਕਲ ਉਕਲ ਨਹੀਂ ਹੈਗੀ ਤੂੰ ਇੰਨਾ ਸੋਹਣਾ ਸੁਨੱਖਾ ਉਹ ਤਾਂ ਤੇਰੇ ਪੈਰਾਂ ਵਰਗੀ ਵੀ ਨਹੀਂ ਹੋਣੀ ਹੋਰ ਕੀ ਤੇਰੇ ਵਾਸਤੇ ਆਪਾਂ ਹੋਰ ਕੋਈ ਵਧੀਆ ਕੁੜੀ ਲੱਭਾਂਗੇ ਜੇ ਤੈਨੂੰ ਮੈਂ ਕਹੀ ਜਾਂਦੀ ਹੁਣ ਮੈਂ ਆ ਗਈ ਤੂੰ ਟੈਨਸ਼ਨ ਹੀ ਨਾ ਲੈ ਬਸ ਅਬੇ ਤੂੰ ਕਿਉਂ ਦਿਮਾਗ ਇੰਨਾ ਕਿ ਤੇਰਾ ਦਿਮਾਗ ਉਹ ਤੇ ਵੀ ਲੋਡ ਪਾ ਪਾ ਕੇ ਤੂੰ ਹੋਰ ਬੋਲਾ ਹੋ ਜਾਏਗਾ ਤੂੰ ਕਿੰਨੀ ਸੋਹਣੀ ਐ ਉਹ ਤੇਰੀ ਭੈਣ ਵੀ ਇੰਨੀ ਸੋਹਣੀ ਹੋਣੀ ਫਿਰ ਹੁਣ ਤੂੰ ਮੈਨੂੰ ਲਾਦਾ ਨਜ਼ਰ ਲਾਏਗਾ ਮੈਨੂੰ ਬੁਖਾਰ ਚੜਾਏਗਾ ਜਾਂ ਭੱਗ ਜਾ ਇੱਥੋਂ ਐਵੇਂ ਤਰੀਫਾਂ ਜਾਂ ਕਰੇ ਇੰਨਾ ਤਾਂ ਤੇਰਾ ਵੀਰਾ ਨਹੀਂ ਮੇਰੀ ਤਰੀਫ ਕਰਦਾ ਜਿੰਨੀ ਤੂੰ ਕਰੀ ਜਾਂਦਾ ਜਾਂ ਭੱਗ ਜਾ ਇੱਥੋਂ ਉੱਠ ਖੜ ਜਾਂ ਭੱਗ ਜਾ ਮੈਂ ਨਹੀਂ ਜਾਂਦਾ ਹੈਗਾ ਜਾਂ ਭੱਗ ਜਾ ਭੱਗ ਜਾ ਐ ਨਹੀਂ ਕਰ ਚਾਹ ਦੀ ਘੁੱਟ ਪੀ ਲੈਂਦੇ ਮੇਰੇ ਜਿਵੇਂ ਮੂੰਹ ਤਰ ਗਈ ਹੋ ਗਈ ਠੰਡੀ ਹੋ ਗਈ ਇਹ ਵੀ ਹੁਣ ਚੱਲ ਚੰਗਾ ਫਿਰ ਮੈਂ ਜਾਂਦਾ ਜਾਂ ਭੱਗ ਜਾ ਚੱਲ ਮੇਰੀ ਗੱਲ ਕਰੀ ਚੰਗਾ ਹਾਂ ਮੈਂ ਗੱਲ ਕਰੂੰਗੀ ਇੱਧਰ ਨੂੰ ਕਿੱਧਰ ਨੂੰ ਜਾਣਾ ਇੱਧਰ ਨੂੰ ਚਲਿਆ ਜਾ ਕਿੱਧਰ ਐ ਕਰਦਾ ਇੱਧਰ ਨੂੰ ਜਾਣਾ ਉਹ ਸੀ ਗੇਟ ਗੇਰ ਚੱਜ ਦਾ ਪਾਇਆ ਕਰ ਹੱਥ ਕਰੂਗਾ ਇੱਧਰ ਨੂੰ ਤੇ ਜਾਂਦਾ ਇੱਧਰ ਨੂੰ ਲੈ ਦੇਖੀ ਕਿੰਨਾ ਗੰਦ ਪਾਇਆ ਪਿਆ ਘਰ 'ਚ ਪਤਾ ਨਹੀਂ ਮੇਰੇ ਤਾਂ ਮਸਾਂ ਹੀ ਦਿਹਾੜੀ ਨਿੰਗੂਗੀ ਕੰਮ ਕਰਦੀ ਕਰਦੀ ਦੀ ਇੱਕ ਆਹ ਦੇਖੀ ਲੈ ਇਹ 'ਚ ਹੀ ਮੱਝਾਂ ਖਾਂਦੀਆਂ ਨੇ ਪੱਠੇ ਪੁੱਠੇ ਅਤੇ ਇੰਨਾ ਗੰਦ ਪਾਇਆ ਪਿਆ ਵਿੱਚ ਲੈ ਬਿੱਲੀ ਵੀ ਵਿੱਚ ਹੀ ਹੱਗੀ ਜਾਂਦੀ ਹੈ ਬਸ ਥਰਕ ਭੋਰਨ ਜੋਗੇ ਨੇ ਸਾਰੇ ਇਹ ਕੰਮ ਕੁੰਮ ਨਹੀਂ ਇਹਨਾਂ ਨੂੰ ਆਉਂਦਾ ਹੈਗਾ ਕਰਨਾ ਸੁੱਕਾਂ ਝਾੜੂ ਉਹ ਕਿਉਂ ਮੇਰੀ ਸਰਦਾਰ ਨਹੀਂ ਕੀ ਬੜਬੜ ਜੇ ਕਰੀ ਜਾਂਦੀ ਆ ਬੜਬੜ ਨਾ ਕਰਾਂ ਹੋਰ ਕੀ ਕਰਾਂ ਮੈਂ ਕੰਮ ਕਰ ਕਰਕੇ ਮੇਰੀ ਮੱਤ ਵੱਜੀ ਪਈ ਆ ਓਏ ਪਰਸੋਂ ਆਈ ਆ ਵਿਆਹ ਕੇ ਇੰਨੀ ਛੇਤੀ ਤੇਰੀ ਮੱਤ ਮਾਰੀ ਗਈ ਕੰਮ ਕਰ ਕਰਕੇ ਹੈ ਤੇ ਗਾਹ ਵੀ ਦੇਖ ਲਓ ਨਾ ਕਿੰਨਾ ਪਿਆ ਹੋਇਆ ਉਹ ਫਿਰ ਤੈਨੂੰ ਕੋਈ ਨੌਕਰਾਣੀ ਰੱਖ ਦਈਏ ਆ ਨੌਕਰਾਣੀ ਦੀ ਮੈਨੂੰ ਲੋੜ ਨਹੀਂ ਹੈਗੀ ਮੇਰੀ ਗੱਲ ਸੁਣੋ ਐਦੀ ਜੇੜ ਜੀ ਦੀ ਗੱਲ ਕਰਨੀ ਆ ਹਰਕ ਭੋਰੀ ਟੱਠੇ ਦੀ ਹਾਂ ਟੱਠੇ ਦੀ ਮੈਂ ਨਹੀਂ ਕਹਿ ਸਕਦੀ ਹੈਗੀ ਟੱਠਾ ਮੈਨੂੰ ਵਧੀਆ ਨਹੀਂ ਲੱਗਦਾ ਕਹਿਣਾ ਮੈਂ ਕਹਿੰਦੀ ਸੀ ਥਰਕ ਭੋਰੀ ਜਾਂਦਾ ਸੀ ਤੁਸੀਂ ਚਲੇ ਗਏ ਮੁੜ ਕੇ ਮੇਰੇ ਕੋਲ ਆ ਕੇ ਖੜ ਗਿਆ ਮਸਾਂ ਮੈਂ ਤਾਂ ਭੇਜਿਆ ਅੰਦਰ ਕਮਰੇ ਚ ਕੀ ਕਹਿੰਦਾ ਸੀ ਪਤਾ ਨਹੀਂ ਲੁੱਚੀਆਂ ਜਿਹੀਆਂ ਗੱਲਾਂ ਕਰਦਾ ਸੀ ਅੱਧੀਆਂ ਗੱਲਾਂ ਤਾਂ ਮੈਨੂੰ ਸਮਝ ਹੀ ਨਹੀਂ ਆਈਆਂ ਉਹਦੀਆਂ ਪਤਾ ਨਹੀਂ ਐ ਕਹਿੰਦਾ ਸੀ ਕਹਿੰਦਾ ਮੇਰਾ ਹੁਣ ਧਿਆਨ ਰੱਖਿਆ ਕਰ ਸਾਰਾ ਕੁਝ ਤੇਰਾ ਹੀ ਆ ਅੱਛਾ ਕਹਿੰਦਾ ਮੈਨੂੰ ਵਿਆਹ ਕਰਾਉਣ ਦੀ ਕੀ ਲੋੜ ਆ ਕਹਿੰਦਾ ਤੂੰ ਆ ਤਾਂ ਗਈ ਮੂੰਹ ਮਾਤਾ ਨਹੀਂ ਦਿਖਾਇਆ ਮੂੰਹ ਮਾਤਾ ਨਹੀਂ ਦਿਖਾਇਆ ਮੈਂ ਨਹੀਂ ਦਿਖਾਇਆ ਮੈਂ ਤਾਂ ਐ ਐਡਾ ਲੰਮਾ ਘੁੰਡ ਕੱਢ ਲਿਆ ਐ ਕਰ ਦੇਖਦਾ ਸੀ ਮੈਂ ਨਹੀਂ ਦਿਖਾਇਆ ਠੀਕ ਆ ਹਾਲੇ ਚੱਲ ਮੈਂ ਉਹ ਦੂਜਾ ਦਾ ਚੱਲ ਫੇਰ ਵੀ ਬੋਲਾ ਉਹਦੀ ਵੀ ਗੱਲ ਓਏ ਉਹ ਤਾਂ ਠੀਕ ਆ ਉਹਨੂੰ ਤਾਂ ਚਾਹ ਪਾਣੀ ਫੜਾ ਜਾ ਕਰ ਚਾਹ ਪਾਣੀ ਕਾਹਨੂੰ ਸਵਾਦ ਉਹ ਵੀ ਬਥੇਰਾ ਲੈਂਦਾ ਅੱਛਾ ਅੱਛਾ ਹੋਰ ਮੈਨੂੰ ਕਹਿੰਦਾ ਜਵਾਕ ਕਿਵੇਂ ਹੁੰਦੇ ਨੇ ਕਹਿੰਦਾ ਤੁਸੀਂ ਰਾਤ ਅੰਦਰ ਕੀ ਗੱਲਾਂ ਕਰਦੇ ਸੀ ਇਹੋ ਜਿਹੀਆਂ ਗੱਲਾਂ ਉਹ ਕਰਦਾ ਪਤਾ ਨਹੀਂ ਸਾਰੇ ਲੁੱਚੇ ਰੰਡੇ ਇੱਥੇ ਹੀ ਇਕੱਠੇ ਹੋ ਗਏ ਪਿੰਡ ਦੇ ਵੀ ਅੱਧੇ ਇਹੋ ਜਿਹੇ ਨੇ ਤਾਂ ਪੁੱਛਦੇ ਰਹਿਣ ਨੇ ਵੀ ਤੂੰ ਰਾਤ ਨੂੰ ਦੇਖਦਾ ਸੀ ਕੀ ਕਰਦਾ ਸੀ ਉਹੀ ਗੱਲਾਂ ਇਹ ਪੁੱਛਦਾ ਰਹਿਣਾਗਾ ਇਹ ਵੀ ਪਤੰਦਰ ਹੈ ਜੇ ਤੂੰ ਜਾਣ ਜਾਣ ਕੇ ਸਵਾਲ ਲੈਣ ਦੇ ਮਾਰੇ ਪਿੰਡ ਦੇ ਲੋਕ ਪੁੱਛੀ ਰਹਿੰਦੇ ਨੇ ਇਹ ਬੋਲਾਗਾ ਸਾਰਾ ਕੁਝ ਦੱਸੀ ਜਾਂਦਾ ਰਹਿਣਾ ਜੇੜ ਜੀ ਨੂੰ ਤਾਂ ਵਿਆਹ ਨਹੀਂ ਹੋਇਆ ਹੈ ਜੇੜ ਜੀ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ ਉਹ ਤਾਂ ਆਪ ਤਾਂ ਜੇ ਜੁਨੀਅਰ ਮੰਨ ਜੇ ਨਾ ਥਰਕੀ ਜੁਨੀਅਰ ਦਾ ਪ੍ਰਧਾਨ ਉਹਨੂੰ ਬਣਾਇਆ ਜਾਵੇ ਪਿੰਡ 'ਚ ਉਹ ਤਾਂ ਇਹੋ ਜਿਹਾ ਬੰਦਾ ਫਿਰ ਮੇਰਾ ਤਾਂ ਔਖਾ ਇੱਥੇ ਉਹ ਕੋਈ ਨਾ ਤੂੰ ਵਿਆਹ ਮੇਰੇ ਨਾਲ ਕਰਾਇਆ ਕਿ ਉਹਨਾਂ ਨਾਲ ਹੈ ਤੇ ਉਹ ਜਦ ਹਟਦੀ ਨਹੀਂ ਇਹੋ ਜਿਹੀ ਗੱਲਾਂ ਕਰਨੋਂ ਫਿਰ ਮੈਨੂੰ ਗੁੱਸਾ ਨਾ ਆਊਗਾ ਕਿਸੇ ਨੇ ਫਿਰ ਮੈਂ ਉਹੀ ਉਹੀ ਖੁੰਡੇ ਨਾਲ ਉਹਨੂੰ ਭੰਨੂਗੀ ਫਿਰ ਨਾ ਮੈਨੂੰ ਕਿਉਂ ਨਹੀਂ ਜੁੱਤੀ ਕਾਦੇ ਵਾਸਤੇ ਹੁੰਦੀ ਆ ਮਾਰਿਆ ਕਰ ਲਾ ਕੇ ਮੈਂ ਕਹਿੰਦੀ ਹਾਲੇ ਨਵੀਂ ਨਵੀਂ ਆ ਚੱਲ ਕਾਹ ਨੂੰ ਕੁਝ ਕਹਿਣਾ ਕੋਈ ਥੋੜੀ ਜੀ ਮੈਨੂੰ ਪੁਰਾਣੀ ਹੋ ਲੈਣ ਦੋ ਫਿਰ ਮੈਂ ਇਹਨਾਂ ਨੂੰ ਲੋਟ ਕਰੂੰਗੀ ਆਹੋ ਫਿਰ ਚੱਕ ਨਹੀਂ ਫੱਟੇ ਛੱਟ ਹੀ ਲੈ ਲਿਆ ਕਰੀ ਤੂੰ ਵੀ ਫਿਰ ਐ ਚਾਦਰੇ ਜਿਹਨੂੰ ਐ ਕਰਕੇ ਖੜ ਗਿਆ ਮੇਰੇ ਕੋਲੇ ਦੱਸ ਫੱਟ ਦਿਖਾਉਂਦਾ ਹੋਊਗਾ ਕਾਲੇ ਕਾਲੇ ਪਏ ਨੇ ਮੈਂ ਕੀ ਦੇਖਣੇ ਸੀ ਅੱਛਾ ਅੱਛਾ ਚਲੋ ਠੀਕ ਹੈ ਮੈਂ ਹੁਣ ਚੱਲਿਆ ਅੰਦਰ ਚੱਲ ਮੈਂ ਤੁਹਾਨੂੰ ਚਾਹ ਪਾ ਕੇ ਦੇ ਦਿੰਦੀ ਆ ਉਹ ਚਾਰ ਪਿਆਰ ਦੀਆਂ ਗੱਲਾਂ ਤਾਂ ਕਰ ਲਾ ਮਾੜੀ ਮੋਟੀ ਨੇੜੇ ਹੋ ਜਾ ਕਰ ਹੈ ਉਹ ਕੋਈ ਨਹੀਂ ਜੀ ਚਲੋ ਚਾਹ ਪੀ ਲੈਨੇ ਆ ਉਹ ਮੈਂ ਕਿਹਾ ਇੱਥੇ ਪੜਦਾ ਆ ਚਾਰ ਪਿਆਰ ਦੀਆਂ ਗੱਲਾਂ ਕਰ ਲੈਨੇ ਆ ਪੜਦੇ ਨੂੰ ਉਹਨਾਂ ਨਾਲ ਲਾ ਕੇ ਮੈਂ ਲਾ ਤੁਸੀਂ ਵੀ ਉਹ ਜੇ ਬਣੀ ਜਾਂਦੇ ਹੋ ਜਮੇ ਸ਼ੰਗ ਸਰਮ ਲਾਤੀ ਮੇਰੀ ਤਾਂ ਘਰ ਵਾਲੀਆਂ ਮੈਨੂੰ ਕਾਹਦੀ ਸ਼ਰਮ ਆ ਹੈ ਚਲ ਉਧਰ ਹੀ ਕਰਦੇ ਆ ਪਿਆਰ ਦੀਆਂ ਗੱਲਾਂ ਲੈ ਇਹ ਆ ਗਏ ਇੱਕੋ ਚੌਰਾ ਉਹ ਪਿਆ ਮੈਂ ਦੱਸਦੀ ਹਾਂ ਉਹਨਾਂ ਨੂੰ ਆਉਣ ਸਾਰੇ ਇਹਨੂੰ ਚਿੰਬੜ ਗਏ ਗੱਲ ਤਾਂ ਸੁਣ ਲਓ ਹਾਂ ਕੀ ਹੋ ਗਿਆ ਉਹ ਦੇ ਲਓ ਕਿਵੇਂ ਪਿਆ ਉਹ ਨਾ ਗੱਲ ਕਰਕੇ ਆਓ ਕਾਹਦੀ ਗੱਲ ਕਰਕੇ ਆਵਾਂ ਹੁਣ ਤੁਹਾਡਾ ਸਰਿਆ ਹੀ ਪਿਆ ਤੁਹਾਨੂੰ ਮੈਂ ਕੀ ਦੱਸਿਆ ਸੀ ਕੀ ਲੱਛਣ ਕਰਦਾ ਉਹ ਅੱਛਾ ਉਹ ਜਿਹੜੇ ਲੁੱਚੀਆਂ ਗੱਲਾਂ ਕਰਦਾ ਸੀ ਹਾਂ ਚਲੋ ਨਾਲ ਚਲੋ ਇਹਦੇ ਮੂਹਰੇ ਤਾਂ ਅਸੀਂ ਤਾਂ ਮੈਂ ਘੁੰਡ ਕੱਢ ਕੇ ਰੱਖਦੀ ਹਾਂ
ਚਲ ਆ ਜਾ ਤੂੰ ਨਾਲ ਹੀ ਆ ਜਾ ਫਿਰ ਦੱਸੀ ਚੱਲੀ ਕਿਤੇ ਮੁੱਕਰ ਜੇ ਆ ਮੈਂ ਕਿਵੇਂ ਮੁੱਕਰ ਖੁੰਡਾ ਕੋਲੇ ਹੀ ਪਿਆ ਫਿਰ ਮੈਂ ਕੋਈ ਨਾ ਮੈਨੂੰ ਤਾਂ ਮੂੰਹ ਦਿਖਾ ਦਿਆ ਕਰ ਤੂੰ ਥੋੜਾ ਜਿਹਾ ਤੁਸੀਂ ਆਪਦਾ ਹੀ ਉਹ ਕਰ ਲਿਆ ਕਰੋ ਚਲ ਆ ਜਾ ਕੋਈ ਨਾ ਮੈਂ ਤਾਂ ਸਾਰਾ ਦਿਨ ਮੂੰਹ ਦੇਖਣ ਨੂੰ ਤਰਸ ਰਿਹਾ ਬੰਤਿਆ ਮੈਂ ਜੋ ਉੱਠ ਖੜ ਮੜਾ ਆ ख्याल तू मेरे हिसाब ना ज्यादा रखन लग गया भरजाई दा फिर रखनी है हुण होर कौन रखूगा इहने लंबा दित्ता तेरे बारे तू इहनू गंदियां मंदियां गल्लां बोल दांगा तेरे हुंदे होए मैनूं ब्याह कराउण दी की लोड़ आ इह दस्सो गल कित्थे जांदी आ लुच्चियां लुच्चियां गल्लां करदे मैं इह खुंडा सिट्टू इहदे रास्ता मैं ओए ठरकिया क्यों डांगा खाणा इह गल्लां करदा है परसों नवीं ब्याही आई आ ਮੇਰੇ ਤੇ ਕਾਹਦਾ ਹੱਕ ਜਮਾਉਨੇ ਹੋ ਮੇਰੀ ਗੱਲ ਸੁਣ ਹੁਣ ਤਾਂ ਇਹ ਤੈਨੂੰ ਸਮਝ ਆਉਂਦੀ ਆ ਕੱਲੂ ਨੇ ਜੁੱਤੀ ਲਾ ਕੇ ਤੇਰੇ ਮਾਰੀ ਸਾਰੇ ਪਿੰਡ ਚ ਬੇਇੱਜ਼ਤੀ ਆਣ ਮਾਣ ਚ ਲੋਕ ਕੋਠਿਆਂ ਤੇ ਖੜ ਕੇ ਦੇਖਣਗੇ ਫਿਰ ਕੀ ਫਾਇਦਾ ਹੈ ਜੇ ਮੈਂ ਯੂਪੀ ਚੋਂ ਖਰੀਦ ਲਿਆ ਫਿਰ ਕੀ ਕਰੋਗੇ ਲਿਆ ਉਦੋਂ ਦੀ ਨਾ ਲੈ ਕੇ ਆਏ ਤੁਸੀਂ ਪਹਿਲਾਂ ਲਿਆਉਂਦਾ ਫਿਰ ਮੇਰਾ ਤਾਂ ਇੱਕ ਤੇ ਦੀ ਬਾਲ ਨਹੀਂ ਪੂ ਫਿਰ ਜੇ ਤੁਸੀਂ ਮੈਨੂੰ ਰੋਟੀ ਦੇਵੋਗੇ ਨਾ ਮੈਂ ਹੀ ਛੜਾ ਰਹਿ ਜਾਂਦਾ ਤੂੰ ਵਿਆਹ ਕਦੋਂ ਕਰਾਉਣਾ ਸੀ ਫਿਰ ਹੈ ਮੇਰਾ ਕਰਾਨ ਦਾ ਤੂੰ ਕਹਿੰਦਾ ਵੀ ਵੱਡਾ ਭਾਈ ਬੈਠਾ ਇਹਦਾ ਉਹ ਤੈਨੂੰ ਹੋਇਆ ਨਹੀਂ ਤੇਰੇ ਲੱਛਣਾ ਕਰਕੇ ਨਹੀਂ ਹੋਇਆ ਲੱਛਣ ਨੂੰ ਕੀ ਮੈਂ ਦੱਸ ਕੀ ਉਹ ਕਰਦਾ ਸੀ ਕੰਧਾ ਟੱਪਦੇ ਲੋਕ ਉਹ ਮਿੰਦੋ ਛਿੰਦੋ ਸਾਰੇ ਇਹਨਾਂ ਦਾ ਗੱਲ ਉੱਡੀ ਪਈ ਹੈ ਤੇਰੀ ਮੈਂ ਦੱਸ ਕੀ ਕਹਦਾ ਮੈਂ ਤਾਂ ਕਹਿੰਦਾ ਵੀ ਘਰ ਦੀ ਕੰਧ ਘਰ ਚ ਹੀ ਡੇਗ ਲਈਏ ਸਾਰਾ ਦੋ ਕਿਆਰੇ ਤੇ ਤੂੰ ਪੱਠਿਆਂ ਦੇ ਬੜਾਣਾ ਉਹਨਾਂ ਨੂੰ ਉੱਥੇ ਠੜਕ ਭੋਰੀ ਜਾਂਦਾ ਉਹਨਾਂ ਨਾਲ ਹੈ ਉਹ ਯਾਰ ਗਰੀਬ ਬੰਦਾ ਜੇ ਲੈ ਗਿਆ ਪੰਡ ਫਿਰ ਕੀ ਹੋ ਗਿਆ ਉਹ ਮਿੰਦਰੋ ਨਾ ਤੇਰਾ ਕਾਂਡ ਹੋਇਆ ਛਿੰਦਰੋ ਨਾ ਤੇਰਾ ਹੋਇਆ ਹੈ ਉਹ ਯਾਰ ਬਸ ਹੁਣ ਤੂੰ ਇਹਦੇ ਸਾਹਮਣੇ ਪਰਦੇ ਫਰੋਣੀਆਂ ਨੇ ਇਹ ਤਾਂ ਮੇਲਾ ਦਾ ਮੁੰਨੀ ਨਾਲੋਂ ਵੱਧ ਬਦਨਾਮ ਹੋਏ ਪਏ ਨੇ ਬਸ ਉਹੀ ਮੁੰਨੀ ਨੂੰ ਵੀ ਟੱਪਿਆ ਪਿਆ ਨਾ ਇੰਨੀ ਤਾਂ ਮੁੰਨੀ ਬਦਨਾਮ ਨਹੀਂ ਹੋਣੀ ਜਿੰਨੀ ਇਹ ਨੇ ਹੁਣ ਭਾਈ ਤੈਨੂੰ ਬੋਲਣ ਦੀ ਲੋੜ ਨਹੀਂ ਜੇ ਤੁਹਾਨੂੰ ਜ਼ਿਆਦਾ ਤਕਲੀਫ ਹੈ ਮੈਂ ਆਪਦੀ 10 12 ਹਜ਼ਾਰ ਦੀ ਹੈਗੀ ਹੋਰ ਲਿਆਉਂਗੀ ਆਪਦਾ ਲੈ ਆਉਣ ਦੋ ਇਹਨਾਂ ਨੂੰ ਕੋਈ ਨਹੀਂ ਹੋਰ ਜਿਹੜਾ ਆਪਣੇ ਹੈਗੇ ਨੇ ਨਾ ਉਹ ਵੀ ਇਹਦਾ ਲਟਾ ਦੇਣਗੇ ਇਹਨਾਂ ਦਾ ਕੀ ਭਰੋਸਾ ਤੂੰ ਰੋਟੀਆਂ ਦੇਵਾਂ ਕਾਹਨੂੰ ਪੰਗੇ ਕਰਾਂ ਤੇ ਰੋਟੀਆਂ ਖਾਣ ਵਾਲੇ ਕੰਮ ਕਰਿਆ ਕਰੋ ਨਾ ਟੇਕੇ ਬੈ ਕੇ ਰੋਟੀ ਖਾ ਲਿਆ ਕਰੋ ਆਮਲ ਬਮਣ ਮੈਨੂੰ ਨਾ ਬੋਲਿਆ ਕਰੋ ਫਿਰ ਓਏ ਠੰਡੀ ਰਹਿ ਪਾਓ ਕੈਦੋ ਨੂੰ ਬੁਲਾਉਣਾ ਵਿਚੋਲੇ ਨੂੰ ਹਾਂ ਤੁਸੀਂ ਗੱਲ ਕਰੋ ਉਹਦੇ ਨਾਲ ਨਹੀਂ ਚੋਪੜੀਆਂ ਖਾਂਦਾ ਮੈਂ ਤਾਂ ਚੋਪੜੀਆਂ ਖਾਊਂਗਾ ਓਏ ਅਮਰੀਕੀ ਅਟੈਕ ਆ ਉਹ ਅਮਰੀਕੀ ਅਟੈਕ ਆ ਤਾਂ ਹੀ ਤੈਨੂੰ ਅਮਰੀਕੀ ਕਹਿੰਦੇ ਆ ਪਿੰਡ ਦੀ ਕੋਈ ਨਹੀਂ ਬਖਸ਼ਦਾ ਇਹ ਪੈ ਜਾ ਚੁੱਪ ਕਰਕੇ ਮੈਂ ਬੁਲਾਉਣਾ ਉਹਨੂੰ ਵਿਚੋਲੇ ਨੂੰ ਸੁਨੇਹਾ ਲਾਉਣਾ ਉਹ ਮਿਲ ਜੂ ਰੋਟੀ ਕਿੰਨੇ ਕੁ ਤੇਰੇ ਕਤੂਰੇ ਨੱਚੀ ਜਾਂਦੇ ਢਿੱਡ ਚ ਜਾਂ ਤੈਨੂੰ ਕਤੂਰੇ ਚੁੰਗ ਗਏ ਹੈ ਲਾਣੇਦਾਰ ਨਹੀਂ ਠੰਡੀ ਰਿਹਾ ਕਰ ਕੋਈ ਨਾ ਸਭ ਕੁਛ ਠੀਕ ਹੋ ਜੂਗਾ ਇਹ ਤਾਂ ਆਦਤ ਹੈਗੀ ਤੂੰ ਐਂ ਕਰ ਮੈਂ ਆਪਣੇ ਠੇਲੇ ਨੂੰ ਭੇਜ ਦਾਂਗਾ ਉਹਦੇ ਕੋਲੇ ਵਿਚੋਲੇ ਕੋਲੇ ਕਿੱਦੋਂ ਕੋਲੇ ਉਹਨੂੰ ਬੁਲਾ ਕੇ ਲਿਆਉਣੇ ਤੂੰ ਉਹਨੇ ਚਾਹ ਚੂ ਧਰ ਚੰਗਾ ਹਾਂ ਗੱਲ ਦੇਖੋ ਹਲੇ ਵੀ ਕਿਵੇਂ ਝੱਕੀ ਜਾਂਦਾ ਬਟੇਰੇ ਵਾਂਗੂ ਉਹ ਕੋਈ ਨਾ ਉਹਦੀ ਤਾਂ ਆਦਤ ਹੈ ਠਰਕ ਭੋਰਨ ਦੀ ਕੋਈ ਨਹੀਂ ਛੱਡੀ ਪਿੰਡ ਦੀ ਉਹਨੇ ਮਿੰਦੋ ਛਿੰਦੋ ਮਿੰਦਰੋ ਛਿੰਦਰੋ ਸੀ ਤੂੰ ਬਸ ਬਸ ਮੇਰੇ ਕੋਲ ਨਾ ਇਹ ਜਿਹੇ ਗੱਲਾਂ ਕਰਿਆ ਨਾ ਕੀ ਗੱਲਾਂ ਬਸ ਇਹ ਹਾਜੀ ਤਾਂ ਹੀ ਤਾਂ ਰਿਸ਼ਤਾ ਨਹੀਂ ਇਹ ਜੀ ਕੋਈ ਛੱਡੀ ਛੜਾਈ ਲੈ ਆਉ ਨਾ ਇਹਨੂੰ ਕੋਈ ਨਾ ਕਰ ਦੇਾਂਗੇ ਦਾ ਪਰ ਜ਼ਮੀਨ ਤਾਂ ਆਪਣੀ ਘਟੂਗੀ ਇਹਨੂੰ ਛੜੀ ਰਹਿਣ ਦੇ ਜ਼ਮੀਨ ਆਪਾਂ ਨਿਆਰੇ ਲਵਾਂਗੇ 7 ਕਿੱਲੇ ਜਿਹੜੇ ਹੈਗੇ ਨੇ ਜੇ ਇਹਨੂੰ ਬਿਆਹ ਲਈ ਪਈ ਆਏ ਮੇਰੇ ਨਾਲ ਠਰਕ ਭੋਰੀ ਜਾਂਦਾ ਰਹਿੰਦਾ ਉਹ ਕੋਈ ਨਾ ਜੇ ਔਰਤ ਆਪ ਸਿਆਣੀ ਹੋਵੇ ਨਾ ਕੋਈ ਕਹਿਆ ਜਾਂ ਹੋਵੇ ਕੁਛ ਨਹੀਂ ਕਰ ਸਕਦਾ ਤੂੰ ਮੂੰਹ ਹੀ ਨਾ ਲਾਇਆ ਕਰ ਇਹਨੂੰ ਮੈਂ ਚਾਹ ਪਾਣੀ ਫੜਾਉਣੀ ਫੜਾ ਦਿਆ ਕਰੀ ਆਪਣੇ ਠੇਲੇ ਨੂੰ ਫੜਾ ਦਿਆ ਕਰ ਆਪੀ ਫੜਾ ਦਿਆ ਕਰੂਗਾ ਫਿਰ ਮੈਂ ਤਾਂ ਖੁੰਡਾ ਹੀ ਲਾਉਂਗੀ ਫਿਰ ਪਤਾ ਲੱਗ ਜੂਗਾ ਮੈਂ ਚੱਕ ਦੇ ਫੱਟੇ ਤੈਨੂੰ ਕੋਈ ਨਹੀਂ ਰੋਕਦਾ ਵਧੀਆ ਹੀ ਜੁੱਤੀ ਲੈ ਲੈ ਇੱਕ ਲੈ ਲੈ ਤੂਤ ਦੀ ਛਟੀ ਇੱਕ ਤਾਂ ਮੈਂ ਕਹਿੰਦੀ ਆ ਸਿਆਣਾ ਪਿੱਛੇ ਹੀ ਪਿੱਛਾ ਕੁੱਟਿਆ ਇੱਕ ਤਾਂ ਮੈਂ ਉਹ ਕਰ ਲੈਣੀ ਚੱਲ ਸਿਆਣਾ ਬੈਣਾ ਕਾਹਨੂੰ ਕੋਈ ਗੱਲ ਕਹਿਣੀ ਆ ਦੇਖਣ ਵਾਲਾ ਕੀ ਕਹੂਗਾ ਜੇ ਨੇਰੇ ਵਰਗੇ ਨੇ ਰੌਲਾ ਪਾਤਾ ਅਗਲੇ ਨੇ ਕਹਿਣਾ ਲੈ ਹਲੇ 2 ਦਿਨ ਹੋਏ ਨੇ ਆਈ ਨੂੰ ਆਉਣ ਸਾਰੇ ਉਹਨਾਂ ਲੜਨ ਲੱਗ ਗਈ ਅਗਲਾ ਤਾਂ ਮੈਨੂੰ ਮਾੜੀ ਕਹੂਗਾ ਇਹਨੂੰ ਥੋੜੀ ਕੋਈ ਕਹੂਗਾ ਇਹ ਤਾਂ ਉਂਗਲੀ ਫੜ ਕੇ ਉਦੋਂ ਬਾਅਦ ਬਾਹ ਫੜਨ ਵਾਲੇ ਕੰਮ ਕਰਦਾ ਹੈਗਾ ਇਹ ਤਾਂ ਬੰਦਾ ਹੀ ਇਹ ਹੈਗਾ ਮੈਂ ਇਹ ਤੇ ਥੋੜੀ ਤੱਤੀ ਰਿਹਾ ਕਰ ਤੂਤ ਦੀ ਵਧੀ ਛਟੀ ਘੜ ਲੈ ਇੱਕ ਆਪ ਨਾ ਕੁਛ ਕਰਿਓ ਮੈਨੂੰ ਮੂਹਰੇ ਕਰ ਦਿਓ ਮੈਂ ਵੀ ਕਰਦਾ ਹੁਣ ਮੈਂ ਜ਼ਿੰਮੇਵਾਰੀ ਸਾਹਮਣੇ ਹੁੰਦੇ ਖੇਤ ਖੁੱਤ ਜਾਣਾ ਪੈਂਦਾ ਇਹ ਤਾਂ ਸੱਥ 'ਚ ਬਹਿ ਲਿਆ ਤਾਂ ਚ ਖੇਡ ਲਈ ਇੱਧਰ ਉੱਧਰ ਮਾਰ ਲੀਆਂ ਐਂ ਕਰਿਆ ਕਰੋ ਇਹਨੂੰ ਨਾਲ ਹੀ ਲੈ ਜਾ ਕਰੋ ਜਾਂਦਾ ਨਹੀਂ ਛੱਡਿਆ ਕਰੋ ਜਾਂਦਾ ਨਹੀਂ ਫਿਰ ਬੁੜੀਆਂ ਦੇ ਪਿੰਡ 'ਚ ਠਰਕ ਹੋਣ ਪਰੂਗਾ ਹੈ ਇਹ ਮੇਰੇ ਨਾਲ ਵਗ ਗਿਆ ਚੱਲ ਤੂੰ ਚਾਹ ਬਣਾ ਮੈਂ ਭੇਜਦਾ ਉਹ ਕਿੱਦੋਂ ਕੋਲੇ ਚੰਗਾ ਚਲੋ ਠੀਕ ਹੈ ਹਾਂ ਆਪਣੇ ਠੇਲੇ ਨੂੰ ਭੇਜਦਾ ਕਿੱਥੇ ਹੈਗਾ
चल करे चलते ठेले मोनी की कर दे कुछ नहीं गोलियां मंगदा सी इत्थे यार गोलियां गालियां लैओ फेर ਉਹ ਆ ਮੇਰਾ ਵਿਚੋਲਾ ਨਹੀਂ ਸੀ ਕਿਦੋਂ ਉਹ ਲੰਗ ਜੀ ਮਾਰ ਕੇ ਤੁਰਦਾ ਹਨਾ ਕੰਮ ਆ ਉਹਨੂੰ ਕਹਿੰਦੇ ਹੁਣੀ ਆ ਜਾ ਘਰੇ ਬੁਲਾ ਕੇ ਲਿਆ ਉਹਨੂੰ ਕਹਿੰਦੇ ਕੋਈ ਕੰਮ ਦੀ ਗੱਲ ਕਰਨੀ ਹੈ ਜ਼ਰੂਰੀ ਗੱਲ ਹਾਂ ਜਾਂ ਬੁਲਾ ਕੇ ਲਿਓ ਦੋਨੇ ਵਗ ਜਾਓ ਜਾ ਮੋਨੀ ਵਗ ਜਾ ਤੂੰ ਵੀ ਨਾਲ ਹੋਰ ਜਾਓ ਚਲਾ ਜਾਓ ਮੋਨੀ ਛੇਤੀ ਮੁੜੇ ਆਓ ਚੰਗਾ ਜਾਓ ਜਾਓ ਪਤੰਦਰ ਇੱਕੋ ਜੇ ਭੇਜਤੇ ਦੋਨੇ ਚੱਲ ਮੁੜੇ ਆਉਣਗੇ ਓਏ ਆ ਜਾ ਉਹ ਕੀ ਹੋ ਗਿਆ ਹੁਣ ਕੀ ਹੈ ਬਾਈ ਨੇ ਬੁਲਾਇਆ ਤੈਨੂੰ ਮੈਨੂੰ ਲੱਗਦਾ ਮੇਰੇ ਰਿਸ਼ਤੇ ਦੀ ਗੱਲ ਕਰੂ ਹੁਣ ਉਹ ਸਿੱਧਾ ਦਾ ਤੂੰ ਤੁਰਦਾ ਨਹੀਂ ਤੂੰ ਕਹਾਂ ਖੰਬੇ ਜਾਓ ਸਿੱਧੇ ਤਾਂ ਮੂਰੇ ਨਹੀਂ ਬੋਲੀਦਾ ਹੁੰਦਾ ਕਿਸੇ ਸਿਆਣੇ ਦੇ ਹਾਂ ਤੂੰ ਬੜਾ ਸਿਆਣਾ ਮੈਂ ਬਕਾਮਲਾ ਹੈ ਆਹੋ ਤੂੰ ਬਸ ਜੇ ਮੇਰੇ ਰਿਸ਼ਤੇ ਦੀ ਗੱਲ ਕਰ ਲੈਂਦੇ ਗੋਕੇ ਲਾ ਦੀ ਉਹ ਤੇਰਾ ਤਾਂ ਮੈਂ ਕੱਲ ਕਰ ਰੱਖੀ ਹੈ ਉਹ ਭਰਜਾਈ ਵਾਂਗੂ ਕਰਾ ਦੀ ਉਹ ਕਿਵੇਂ ਬੰਤਿਆ निकली मां दे पुत्तो पूरी हो तू मैं तेल ला दी माड़ा कबड्डी कबड्डी पानी पै जी तू कबड्डिया पा है मेरी सुन मैं बुलाया क्यों मेन तो दस दो कुछ कि बुलाया मैं बुलाया सदी ना बुलाई मैं लड़ी ताजी आ लिया लिया बुला के मेनू असी ने बुलाया बई कैदो असी ने बुलाया गा लक्षण नी देखे केहे जे ना की हो गया भाई ए गंदिया गंदिया गल्ला करदा मेरे नाल जेठ क्यों बंता गंदिया नु की मैं छोले फिल्म लाती यार मैं पुछा भाई मैं शहर जाना हाँ। कोई खट्टा मिठी कोई चीज चाहिए खाने मैं लिया दूंगा वो यार ये बंदा ले खट्टी मिठी तू बॉल च ना बॉल मारी जांदे ने गल सुन मैं तो ऐ कहनी आ देखो जे तो इन्होंने सुधरना तो ठीक आ नहीं तो कल मेनू ना क्यों जे मैं जुत्ती जाती चक ली फिर मैं सीधा भी कर दूंगी मेरे को भी खुंडा है फिर ओ भाई तू एक मिनट का सुन तै रोटी खानी है कि खुंडे फिरेगा यार रोटी मैं ही कह भी दो रोटियां भाई चोपड़ियां मैं तो भाई कह दो गल सुन एक तो पट्टे जे वाले नंगे रखता कदे तेल लग जांदा कदे कुछ मेनू एक तरह कहना मेरीयां लत्तां घुट दे अब शर्म नहीं आती तेनू चाचे कहो गल सुने समझा दे नहीं साडे दो भांडे ने अड कर जा जमीन मंडी जाओ एम जो कठे खाई पी जाओगे दस बारह हजार दी लियावांगे यूपी तो पहला सानू यूपी वाली ना सानू बिहार जुड़ी नहीं खुली छोड़ जो कोई छेड़छाड़ करदा जुत्ती ला ला ठीक है बस आप टिकणगे फिर आप ही टिकूगा मैं तेन खुली छोड़ा जाएगा जुत्ती ला लिया करा लत्तां सोडियां सिद्धियां नहीं
ਉਧਰ ਨੂੰ ਜਾਂਦੇ ਆ ਐ ਇਧਰ ਜਾਂਦੇ ਪੰਗੇ ਲੈਨੇ ਤੁਸੀਂ ਸਹੀ ਤਰ੍ਹਾਂ ਦੀ ਕੁੜੀ ਨਾਲ ਤੁਹਾਨੂੰ ਰਸਤਾ ਕਿੰਨੀ ਸਿੱਧੀ ਐ ਬਖਾਣੇ ਨੇ ਇੱਕ ਪੇੜ ਗੰਨੇ ਨੇ ਉਹ ਮੈਂ ਕਿਸੇ ਨੂੰ ਮਾੜਾ ਚੰਗਾ ਤਾਂ ਨਹੀਂ ਕਹਿੰਦਾ ਅਸੀਂ ਕੀ ਬਾਹ ਫੜ ਲਈ ਉਹਦੀ ਯਾਰ ਬਾਹ ਫੜ ਦੇ ਉਹ ਘੱਟ ਆ ਯਾਰ ਸਾਡੀ ਭਰਾਈ ਯਾਰ ਤੂੰ ਹੀ ਵਿੱਚ ਜਦੋਂ ਲਾਂਬਾ ਆ ਗਿਆ ਫਿਰ ਤਾਂ ਬਾਹ ਹੀ ਫੜੀ ਗਈ ਆ ਮੰਨ ਲਾਂਬੇ ਨੂੰ ਤੂੰ ਦੱਸ ਕਹਾ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ ਕਿਉਂ ਮੈਂ ਤਾਂ ਇਹਨਾਂ ਨੂੰ ਹੀ ਕਹੂੰਗੀ ਇਹਨਾਂ ਨੇ ਰਸਤਾ ਕਰਾਇਆ ਸਾਡੀ ਕੁੜੀਆ ਮੈਂ ਲਿਆਂਦੀ ਮੈਂ ਤਾਂ ਕਹੂਗੀ ਯਾਰ ਫਿਰ ਤੈਨੂੰ ਉਦੋਂ ਵੀ ਤਾਂ ਅਸੀਂ ਦੀਨੇ ਤੇ ਉਦੋਂ ਤੁਸੀਂ ਬੜੇ ਐ ਮੈਂ ਪਿੱਛੇ ਪਿੱਛੇ ਪਰੇ ਤਾਂ ਕਰੀ ਕੋਈ ਹਿੱਲਾ ਹੁਣ ਹਿੱਲਾ ਕਰਤਾ ਹੁਣ ਰੋਟੀ ਪੱਕਦੀ ਰੋਟੀ ਤਾਂ ਮੰਗਣੀ ਹੈ ਹੁਣ ਤੁਹਾਡੇ ਖੰਭ ਲੱਗ ਗਏ ਜਦੋਂ ਘਰੇ ਆ ਗਈ ਹੋਰ ਦੱਸ ਕੀ ਮੈਂ ਹਨੂਮਾਨ ਤੋਂ ਵਾਲੀ ਬੁੱਟੀ ਮੰਗ ਲਈ ਤੋਂ ਤੂੰ ਪਰਾ ਟਲ ਜੂ ਭਾਈ ਘਰੇ ਫਿਰ ਦੇ ਚੱਲ ਹੱਥ ਨੇ ਰੋਟੀ ਪਾਣੀ ਰੋਪੀ ਦੇਊਗੀ ਫੇਰ ਮੈਨੂੰ ਕਹੀ ਜੇ ਰੋਟੀ ਦਿੱਤੀ ਫਿਰ ਹੁਣ ਅਸੀਂ ਘਰੋਂ ਵਗ ਜੀਏ ਮੈਂ ਤੁਹਾਨੂੰ ਘਰੋਂ ਜਾਣੂ ਕਹਿਣਾ ਫਿਰ ਹੋ ਕਹਿੰਦਾ ਘਰੋਂ ਰੋਟੀ ਤਾਂ ਖਾਣੀ ਹੈ ਟਾਈਮ ਰੋਟੀ ਸ਼ਾਮ ਨੂੰ ਮਿਲੂ ਟਾਈਮ ਨਾਲ ਮਿਲੂ ਤੁਹਾਨੂੰ ਇਹ ਦੋ ਦਿਨ ਆਵੇਂ ਨਾ ਅਸੀਂ ਭੁੱਖੇ ਜਿਹੜੀਆਂ ਗੱਲਾਂ ਇਹਨੇ ਦੱਸੀਆਂ ਨੇ ਯਾਰ ਸੁਣਾ ਬਣ ਤੇ ਸਾਰਾ ਕੁਝ ਮਿਲੂਗਾ ਪਰ ਆ ਲੱਛਣ ਨਾ ਕਰਿਆ ਕਰੇ ਬਾਰੇ ਕਰ ਲਿਆ ਕਰ ਜਿੱਥੇ ਤੂੰ ਕਰਨੇ ਨੇ ਖੇਤ ਕਰ ਲਿਆ ਕਰ ਬੀਹੀ ਲੱਤਾਂ ਘੁੱਟ ਦੂੰਗਾ ਅਗਲਾ ਤੇਰਾ ਕਟਾਪਾ ਘੁੱਟ ਦੂੰਗਾ ਮੈਂ ਤੇਰੀ ਲੱਤਾਂ ਘੁੱਟ ਦੂੰਗਾ ਇਹਨਾਂ ਘੁੱਟ ਦੇ ਲੱਤਾਂ ਘੁੱਟ ਘੁੱਟ ਦਾ ਇਹ ਨਹੀਂ ਮੈਂ ਹਾਸਾ ਠੱਠਾ ਹੁੰਦਾ ਕਈ ਵਾਰੀ ਕਰਨਾ ਵੀ ਪੈ ਜਾਂਦਾ ਜਦੋਂ ਵਾਲੀ ਚੱਲਦੀ ਨਹੀਂ ਯਾਰਾ ਨਾ ਤੁਸੀਂ ਮੈਂ ਤਾਂ ਕਿੰਨੇ ਸਾਲ ਵੱਡੇ ਆ ਤੁਹਾਡੇ ਨਾਲ ਮੇਰਾ ਕਾਹਦਾ ਹੱਸਾ ਮਜ਼ਾਕ ਫਿਰ ਉਮਰ ਅੱਜ ਕੀ ਰੱਖਿਆ ਲੈ ਹੋਣਾ ਚਾਹੀਦਾ ਜਵਾਨ ਉਹ 22 23 ਸਾਲ ਦੀ ਕੁੜੀ ਆ ਬਾਈ ਯਾਰ ਆਜੇ ਰੱਖਿਆ ਤੇਰੇ ਧੀਆਂ ਆ ਗਈਆਂ ਐਦੀ ਲੱਤ ਘੁੱਟ ਦੇ ਕਿਤੇ ਸੱਟ ਆ ਜੇ ਇਹ ਤੇਲ ਲਾ ਦੇ ਕੋ ਲੱਤਾਂ ਨੂੰ ਦਿੱਤੀਆਂ ਹੋਣ ਜੀ ਟਾ ਲੈ ਕਰ ਕਿਸੇ ਤੋਂ ਲੰਗ ਜੇ ਖਾਉ ਮੈਂ ਕਹਿੰਦਾ ਦੂਜੀ ਵੀ ਤੜਾਉ ਮੈਂ ਚਾਹ ਇੱਕ ਵਾਰੀ ਕੁੜੀ ਤੇ ਮੌਕਾ ਉਦੋਂ ਬਾਅਦ ਆ ਬੱਚੇ ਅੱਡੇ ਹੋਈ ਕੋਈ ਚੱਕਰ ਨਹੀਂ ਤੂੰ ਦੱਸ ਦਿੰਦਾ ਉਹਨਾਂ ਨੇ ਕਿ ਮੇਰੇ ਨਾਲ ਰਹਿਣਾ ਗੱਲ ਕਰ ਓਏ ਚੱਲ ਤੂੰ ਐ ਕਰ ਪਾਲੀ ਚਾਹ ਧਰ ਲੈ ਜਾ ਕੇ ਜਾ ਹੋਰ ਕਿਉਂ ਇਹਨਾਂ ਦੇ ਕਾਟੋ ਕਲੇਸ਼ ਚ ਪੈਨੀਆਂ ਚੱਲ ਐ ਕਰ ਬਚੋਲਿਆ ਤੇ ਇੱਥੋਂ ਕੋਈ ਹੱਲ ਨਹੀਂ ਹੁੰਦਾ ਤੂੰ ਲੰਘ ਜਾ ਤੇਰੇ ਖੁੰਡਾ ਖਾਂਡਾ ਮਾਰ ਕੇ ਕਿਤੇ ਜਿਹੜੀ ਰਹਿੰਦੀ ਆ ਦੂਜੀ ਲੱਤ ਵੀ ਨਾ ਤੋੜ ਦੇ ਤੂੰ ਤੁਰਨੋਂ ਵੀ ਜਾਏਗਾ ਆਪਦੀ ਜਿਹੜੀ ਹੈਗੀ ਆ ਬਚਾ ਕੇ ਵਗ ਜਾ ਇਹ ਤੇਥੋਂ ਨਹੀਂ ਕਾਟੋ ਕਲੇਸ਼ ਨੇ ਬੜਦਾ ਤੇਰੇ ਬੱਸ ਦੀ ਗੱਲ ਨਹੀਂ ਅਸੀਂ ਆਪੀ ਨਿਬੇੜ ਦਾਂ ਜਾ ਓ ਜਾ ਖੇਲ ਲਿਆ ਆ ਮੋਣੀ ਨੂੰ ਲੈ ਜਾ ਤੂੰ ਵੀ ਗੋਲੀਆਂ ਗਾਲੀਆਂ ਖੇਡ ਲਾ ਜਾ ਕੇ ਜਾ ਲੈ ਮਨਾ ਕੰਮ ਕੁੰਮ ਤਾਂ ਫੇਰ ਹੀ ਕਰੂੰਗੀ ਬਿਮਾਰ ਪਏ ਨੇ ਇਹਨਾਂ ਵਾਸਤੇ ਦਲੀਆ ਭੇਜ ਦਿੰਦੀ ਹਾਂ ਚੱਕੀ ਸਾਫ਼ ਕਰਾਂ ਪਹਿਲਾਂ ਤਾਂ ਚੱਕੀ ਵੀ ਐਂ ਲਾ ਜਿਵੇਂ ਪਤਾ ਨਹੀਂ ਕਦੋਂ ਦੀ ਸਾਫ਼ ਹੀ ਨਹੀਂ ਕਰੀ ਹੁੰਦੀ ਹੈਗੀ ਮਣ ਮਣ ਮਾਰ ਹੋਰ ਨਾ ਕਿਵੇਂ ਝਾਕੀ ਜਾਂਦਾ ਸਿੱਧਾ ਹੀ ਕੀ ਗੱਲ ਹੈ ਜੇਠ ਜੀ ਸਿੱਧਾ ਹੀ ਝਾਕੀ ਜਾਂਦੇ ਤੁਸੀਂ ਬੈਠੇ ਕੁਛ ਨਹੀਂ ਭਾਈ ਕੁਛ ਨਹੀਂ ਮੈਂ ਤਾਂ ਕਹਦਾ ਜੀ ਮੈਂ ਕੀ ਕਰਦੀ ਆ ਹੈ ਕੀ ਕਰਦੀ ਆ ਮੈਂ ਤਾਂ ਦੇਖਦਾ ਜੀ ਬਾਈ ਨੱਚਣ ਲੱਗੀ ਹੋਈ ਆ ਕਰਨਾ ਕੀ ਆ ਦੋ ਰੋਟੀਆਂ ਸਾਡੇ ਨਾਲ ਵੀ ਪਾ ਲੈ ਫਿਰ ਕੀ ਕੁਛ ਨਹੀਂ ਭਾਈ ਮੈਂ ਚੱਕੀ ਆ ਸਮਾਰ ਕੇ ਸਾਫ਼ ਕਰਕੇ ਦਲੀਆ ਪੀ ਦੀ ਕਿਉਂ ਤੁਸੀਂ ਖਾਣਾ ਹੈ ਤੁਹਾਡੇ ਵਾਸਤੇ ਨਹੀਂ ਖਾ ਲਾਂਗੇ ਭਾਈ ਮੈਨੂੰ ਵੀ ਗੈਸ ਜੀ ਬਣੀ ਪਈ ਆ ਰੋਟੀ ਬੰਦ ਕਰਤੀ ਰੱਖ ਘੱਟ ਖਾ ਲਿਆ ਕਰੋ ਗੈਸ ਤਾਂ ਆਪੇ ਬਣਦੀ ਹੈ ਘੱਟ ਪੂਰਾ ਮਿਲਦਾ ਹੀ ਨਹੀਂ ਮੁਸਕ ਥਾਲੀ ਜਨੇ ਰਹਿੰਦੇ ਹੋ ਗੈਸ ਬਣਾ ਬਣਾ ਕੇ ਗੈਸ ਕਿੱਥੇ ਮੈਂ ਤਾਂ ਇੰਨਾ ਵਾਸਤੇ ਦਲੀਆਂ ਪੀਸਣਾ ਤੁਸੀਂ ਚੱਕੀ ਜਾਂਦੇ ਹੋ ਫੇਰ ਲੈ ਹੁਣ ਭਾਈ ਮੈਂ ਅੱਖਾਂ ਬੰਦ ਕਰ ਲਾਉਂਦੀਆਂ ਫਿਰ ਉਧਰ ਦੇਖ ਲਓ ਮੇਰੇ ਕਹਿੰਦੇ ਕੀ ਦੇਖਦੇ ਹੋ ਕਿੱਧਰ ਦੇਖਾਂ ਉਧਰ ਦੇਖ ਲਓ ਇੱਧਰ ਕੀ ਫੋਨ ਲੱਗੇ ਨੇ ਉਧਰ ਹੀ ਨਹੀਂ ਦੇਖਾਂ ਕਿਹਨੂੰ ਨਾ ਤੁਹਾਡੇ ਕਹਿਣ ਦਾ ਮਤਲਬ ਕੀ ਹੈ ਮੇਰੇ ਕਹਿਣ ਦਾ ਮਤਲਬ ਤਾਂ ਇਹ ਹੈ ਭਾਈ ਵੀ ਦਲੀਆ ਮੜਿਆ ਬਰੀਕ ਪੀਹੀ ਮੋਟਾ ਸਵਾਦ ਨਹੀਂ ਬਣਦਾ ਐਡਾ ਤੁਹਾਡਾ ਮੂੰਹ ਆ ਚਾਹੇ ਮੋਟਾ ਦਲੀਆ ਪੀਸ ਦਿਓ ਚਾਹੇ ਪਤਲਾ ਖਾਣਾ ਤਾਂ ਤੁਸੀਂ ਉਵੇਂ ਹੀ ਆ ਕਿਵੇਂ ਮੇਰੇ ਨਾਲ ਬੜਾ ਮਗਜਣਾ ਮਾਰੋ ਤੁਸੀਂ ਨਾਲੇ ਤੁਹਾਨੂੰ ਹਾਲੇ ਸਮਝਾ ਕੇ ਗਏ ਨੇ ਤੁਸੀਂ ਫੇਰ ਨਹੀਂ ਹਾਰਦੇ ਨਾਲੇ ਲੱਤਾਂ ਹੀ ਢੱਕ ਲਓ ਕੀ ਨੰਗੀਆਂ ਕਰ ਕਰ ਦਿਖਾਈ ਜਾਂਦੇ ਹੋ ਖੁਰਕ ਹੋਈਆਂ ਦਾ ਭਾਈ ਮਹੱਤੀ ਇਲਜ਼ਾਮ ਮਸਲੇ ਜਿਆਦਾ ਖੁਰਕ ਹੁੰਦੀ ਪਈ ਆ ਤੁਹਾਡੇ ਕਿਸੇ ਦੇ ਮੈਂ ਹਟਾ ਵੀ ਦੇਣੀ ਆ ਚੋਟੇ ਵਾਲੀਆਂ ਲੱਤਾਂ ਨੇਗੀਆਂ ਇਲਜ਼ਾਮ ਮਸਲੇ ਲੱਤਾਂ ਸੌਂਗੀਆਂ ਜਵੇਂ ਨਾ ਮੈਨੂੰ ਇਹ ਨਹੀਂ ਸਮਝ ਆ ਰਹੀ ਜੇਠ ਜੀ ਜਦੋਂ ਮੈਂ ਕੋਈ ਕੰਮ ਕਰਨਾ ਹੁੰਦਾ ਉਦੋਂ ਹੀ ਤੁਸੀਂ ਤੇਲ ਤੂਲ ਲਾਉਣ ਬਹਿ ਜਾਂਦੇ ਹੋ ਲੈ ਭਾਈ ਨਾ ਲਾਉਣਾ ਮੈਂ ਮਰ ਜਾ ਕਿਵੇਂ ਤਾਹਾਂ ਦੀ ਤਾਹਾਂ ਚਾਦਰਾ ਕਰੀ ਜਾਂ ਇਹਨਾਂ ਦਾ ਸਰਿਆ ਹੀ ਪਿਆ ਟੱਬਰ ਦਾ ਜਾਓ ਗੇੜਾ ਗੂੜਾ ਕੱਢਿਓ ਬਾਹਰ ਜਾ ਕੇ ਕੋਈ ਨਹੀਂ ਕੱਢਿਓ ਨਾ ਚਾਹ ਬਣਾ ਦੇ ਮੇਰੇ ਵਾਸਤੇ ਭਾਈ ਮੇਰੇ ਕੋ ਹਲੇ ਟਾਈਮ ਨਹੀਂ ਹੈਗਾ ਇਹਨਾਂ ਚਾਹ ਫਿਰ ਹੁਣ ਮੈਨੂੰ ਕੌਣ ਬਣਾਊਗਾ ਚਾਹ ਹੋਰ ਮੇਰੇ ਕੋ ਹਲੇ ਟਾਈਮ ਨਹੀਂ ਹੈਗਾ ਹਲੇ ਹੁਣ ਤਾਂ ਤੁਸੀਂ ਪੀ ਕੇ ਹਟਿਓ ਹੁਣ ਫੇਰ ਚਾਹ ਦੀ ਭਾਲ ਕਰੀ ਜਾਂਦੇ ਹੋ ਹੁਣ ਰੋਟੀ ਨਹੀਂ ਬਣੀ ਹੋਈ ਚਾਹ ਪੀ ਕੇ ਸਾਰ ਲੈਣੇ ਫਿਰ ਕੀ ਹੈ ਤੁਹਾਡਾ ਸਾਰੇ ਦੇ ਖਾਣ ਪੀਣ ਹੀ ਲੋਟ ਆਉਂਦਾ ਹੈਗਾ ਕਦੇ ਕੁਛ ਕਰਕੇ ਦੇ ਦਾਂ ਕਦੇ ਕੁਛ ਕਰਕੇ ਦੇ ਦਾਂ ਚੱਕੀ ਤਾਂ ਤੂੰ ਆਪ ਨਹੀਂ ਫੇਰੀਆਂ ਦੀ ਭਾਈ ਗੁੱਸਾ ਮੇਰੇ ਤੇ ਕੱਢੀ ਜਾਣੀ ਹੈ ਮੈਂ ਚੱਕੀ ਉਹ ਨਹੀਂ ਕਰਨ ਲੱਗੀ ਹੋਈ ਸਾਫ਼ ਕਰ ਰਹੀ ਹਾਂ ਹਲੇ ਇਹਨਾਂ ਨੂੰ ਪਹਿਲਾਂ ਇਨਫੈਕਸ਼ਨ ਹੋਈ ਪਈ ਹੈ ਮੈਂ ਇਹਨਾਂ ਨੂੰ ਬਿਮਾਰ ਕਰਾਉਣਾ ਉਹਨੂੰ ਕਾਹਦੀ ਇਨਫੈਕਸ਼ਨ ਹੋ ਗਈ ਬੇਲੇ ਨੂੰ ਆਹੋ ਬੇਲਾ ਬੁਲਾ ਕੋਈ ਨਹੀਂ ਦੁਬਾਰਾ ਨਾ ਕਹਿ ਦਿਓ ਸਾਰਿਆਂ ਨਾਲ ਵੱਧ ਕੰਮ ਕਰਦਾ ਤੁਹਾਡੇ ਵਾਂਗੂ ਹੀ ਘਰੇ ਬੈਠਾ ਵੀ ਹਾਂ ਐ ਮੁੱਛਾਂ ਨੂੰ ਵੱਟ ਚੜਾਈ ਜਾਂਦਾ ਉਹ ਮੁੱਛਾਂ ਤਾਂ ਜਿਹੜੇ ਹੋਣਗੀਆਂ ਉਹੀ ਚੜਾਊਗਾ ਬਟ ਨਾ ਤੁਹਾਡੇ ਤੁਸੀਂ ਫੇਰ ਝਾਕੀ ਜਾਂਦੇ ਹੋ ਨਾ ਜੇੜ ਜੀ ਤੁਹਾਨੂੰ ਅਕਲ ਕੋਲ ਹੈਗੀ ਕਿ ਨਹੀਂ ਹੈਗੀ ਹੈਗੀ ਆ ਭਾਈ ਅਕਲ ਮੈਂ ਤਾਂ ਉਹ ਦੇਖਦਾ ਸੀ ਵੀ ਕੀ ਜਾਗਦੀ ਆ ਕਿ ਸੌਂਗੀ
ਮੇਰਾ ਕੀ ਖਾਣਾ ਥੋੜਾ ਕੀ ਮਗਜ ਮਾਰਨਾ ਥੋੜੇ ਕਨੀ ਤਾਂ ਮੈਂ ਇੱਦਾਂ ਹੀ ਬਹਿ ਜਾਂਦੀ ਹਾਂ ਮੈਨੂੰ ਤਾਂ ਨਾ ਮੇਰਾ ਪਾਰਾ ਵਧੀ ਜਾਣਾ ਦੇਖ ਦੇਖ ਕੇ ਨਾ ਬਾਗ ਜੋ ਉੱਧਰ ਹੈ ਕਿੱਧਰ ਇੱਧਰ ਹੀ ਜਾਣਾ ਚਾਦਰਾ ਥੱਲੇ ਡਿੱਗਣਾ ਅੱਜ ਜਿੰਦਾ ਦੇਖਦਾ ਸੀ ਮੈਂ ਤਾਂ ਬਈ ਮਹਾ ਚਾਬੀ ਪਤਾ ਨਹੀਂ ਕਿੱਥੇ ਰੱਖ ਗਿਆ ਤਲੀਆ ਫੇਰ ਹੀ ਕਰੂੰਗੀ ਇੱਧਰ ਤਾਂ ਨਹੀਂ ਚਾਬੀ ਕਿਤੇ ਅੰਦਰ ਪਈ ਹੈ ਮੇਰੇ ਤਾਂ ਚਾਬੀ ਇੱਧਰ ਹੀ ਪਈ ਹੈ ਮੇਰੇ ਮੈਂ ਮਰਜਾ ਰੁੜ ਜਾਣਾ ਮਗਰ ਹੀ ਆਉਂਦਾ ਤੁਰਿਆ ਹੁਣ ਮੈਂ ਕੀ ਕਰਾਂ ਚਾਦਰਾ ਦੇਖਦਾ ਨਹੀਂ ਆਪਣਾ